ਤੁਸੀਂ ਦੇਖ ਰਹੇ ਹੋ ਸਾਂਝਾ ਟੀਵੀ। ਮੈਂ ਹਾਂ ਤੁਹਾਡੇ ਨਾਲ ਅਰਸ਼ਦੀਪ ਤੇ ਤੁਹਾਡਾ ਸਾਰਿਆਂ ਦਾ ਪ੍ਰੋਗਰਾਮ ਲਿਸਨ ਅਪ ਵਿਦ ਅਰਸ਼ਦੀਪ ਬੱਟੂ ਦੇ ਵਿੱਚ ਸਵਾਗਤ। ਇਸ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਅਸੀਂ ਹਮੇਸ਼ਾ ਆਰਟਿਸਟ ਦੇ ਨਾਲ ਗੱਲਬਾਤ ਕਰਦੇ ਹਾਂ, ਸਿੰਗਰ, ਮਿਊਜ਼ੀਸ਼ੀਅਨਸ, ਪੇਂਟਰਸ, ਤੇ ਅੱਜ ਡਿਫਰੈਂਟ ਤਰ੍ਹਾਂ ਦੀ ਗੱਲਬਾਤ ਹੋਣੀ ਹੈ, ਇੱਕ ਆਰਟਿਸਟ ਦੇ ਨਾਲ ਹੀ ਗੱਲਬਾਤ ਹੋਣੀ ਹੈ, ਕਿਉਂਕਿ ਕਹਿੰਦੇ ਹੁੰਦੇ ਆ ਕਿ ਬਿਊਟੀ ਲਾਈਜ਼ ਇਨ ਦ ਆਈਜ਼ ਆਫ ਬੀ ਹੋਲਡਰ। ਅਸੀਂ ਜਦੋਂ ਵੀ ਖੂਬਸੂਰਤੀ ਨੂੰ ਦੇਖਣਾ ਹੋਵੇ, ਨਾਪਣਾ ਹੋਵੇ, ਉਹ ਹਰ ਕਿਸੇ ਦੀਆਂ ਅੱਖਾਂ ਦੇ ਵਿੱਚ ਕੈਦ ਹੋ ਸਕਦੀ ਹੈ। ਅਸੀਂ ਕਿਸੇ ਦੀ ਖੂਬਸੂਰਤੀ ਨੂੰ ਹਰ ਕਿਸੇ ਦੇ ਨਾਲ ਮਾਪ ਨਹੀਂ ਸਕਦੇ। ਸੋ ਮੇਰੇ ਕਹਿਣ ਦਾ ਮਤਲਬ ਹੈ, ਮੇਰੇ ਲਈ ਖੂਬਸੂਰਤ ਦੀ ਪਰਿਭਾਸ਼ਾ ਹੋਰ ਹੋ ਸਕਦੀ ਹੈ, ਤੁਹਾਡੇ ਲਈ ਹੋਰ ਹੋ ਸਕਦੀ ਹੈ, ਪਰ ਉਹ ਖੂਬਸੂਰਤੀ ਨੂੰ ਹੋਰ ਵੀ ਚਾਰ ਚੰਦ ਲੱਗ ਜਾਂਦੇ ਆ ਜਦੋਂ ਇੱਕ ਆਰਟਿਸਟ ਇੱਕ ਕੈਨਵਸ ਲੈ ਕੇ ਉਹਦੇ ਉੱਤੇ ਆਪਣੇ ਬ੍ਰਸ਼ ਦਾ ਮੈਜਿਕ ਚਲਾ ਦਿੰਦਾ। ਸੋ ਉਹ ਕੈਨਵਸ ਸਾਡਾ ਫੇਸ ਹੋ ਸਕਦਾ। ਉਹ ਫੇਸ ਦੇ ਉੱਤੇ ਜਦੋਂ ਮੇਕਅਪ ਪ੍ਰੋਡਕਟ ਦਾ ਜਾਦੂ ਬਿਖੇਰਦੇ ਆਰਟਿਸਟ, ਤਾਂ ਉਹਦੇ ਨਾਲ ਹੋਰ ਚਾਰ ਚੰਦ ਲੱਗ ਜਾਂਦੇ ਆ। ਕਈ ਲੋਕ ਅਗੇਂਸਟ ਆ ਵੀ ਉਹ ਇੰਨਾ ਮੇਕਅਪ ਕਿਉਂ ਲਾਉਣਾ, ਰੱਬ ਨੇ ਸੋਹਣੀ ਸ਼ਕਲ ਦਿੱਤੀ ਹੈ। ਪਰ ਜਦੋਂ ਅਸੀਂ ਇਹ ਦੇਖਦੇ ਹਾਂ ਕਿ ਉਹ ਤੁਹਾਡੀ ਚੋਇਸ ਹੈ, ਤੁਸੀਂ ਮੇਕਅਪ ਕਰਨਾ, ਤੁਸੀਂ ਨਹੀਂ ਕਰਨਾ। ਪਰ ਅੱਜ ਦੀ ਇੰਡਸਟਰੀ ਦੇ ਵਿੱਚ ਮੇਕਅਪ ਨੂੰ ਲੈ ਕੇ ਬਹੁਤ ਹੀ ਕੰਪੀਟੀਸ਼ਨ ਕਹਿ ਸਕਦੇ ਹਾਂ, ਤੇ ਬਹੁਤ ਹੀ ਵਧੀਆ ਆਰਟਿਸਟ ਸਾਡੇ ਇੰਡਸਟਰੀ ਦੇ ਵਿੱਚ ਹੈਗੇ ਨੇ, ਤੇ ਮੇਕਅਪ ਤੋਂ ਬਿਨਾਂ ਮੈਨੂੰ ਲੱਗਦਾ ਕੋਈ ਵੀ ਚੀਜ਼ ਪੋਸੀਬਲ ਨਹੀਂ ਹੋ ਸਕਦੀ। ਸੋ ਲੈਟਸ ਐਕਸੈਪਟ ਦੈਟ ਕਿ ਮੇਕਅਪ ਸਾਡੀ ਲਾਈਫ ਦਾ ਪਾਰਟ ਹੈਗਾ। ਸੋ ਮੇਕਅਪ ਨੂੰ ਲੈ ਕੇ ਕੀ ਕੁਝ ਹੋ ਰਿਹਾ, ਆਰਟਿਸਟ ਕੈਨੇਡਾ ਦੇ ਵਿੱਚ ਵੀ ਆ ਰਹੇ ਨੇ, ਇੰਡੀਆ ਤੇ ਕੈਨੇਡਾ ਦਾ ਮਾਹੌਲ ਕਿਸ ਤਰ੍ਹਾਂ ਦਾ, ਕਿਸ ਤਰ੍ਹਾਂ ਆਰਟਿਸਟ ਨੂੰ ਵੀ ਸਟਰਗਲ ਕਰਨਾ ਪੈਂਦਾ, ਤੇ ਨਾਲ ਇਹ ਨਹੀਂ ਕਿ ਇੱਕ ਵਾਰੀ ਆਰਟਿਸਟ ਬਣ ਗਏ ਤੇ ਉਹਨਾਂ ਦੀ ਸਟਰਗਲ ਖਤਮ, ਬਾਅਦ ਵਿੱਚ ਵੀ ਸਟਰਗਲ ਹੁੰਦੇ ਰਹਿੰਦੇ ਆ। ਅੱਜ ਇੱਕ ਸੈਲੈਬ੍ਰਿਟੀ ਮੇਕਅਪ ਆਰਟਿਸਟ ਦੇ ਨਾਲ ਗੱਲਬਾਤ ਹੋਣ ਵਾਲੀ ਹੈ ਕਿ ਜਿਨ੍ਹਾਂ ਨੇ ਬਹੁਤ ਸਾਰੇ ਸ਼ੂਟ ਵੀ ਕੀਤੇ ਨੇ, ਬਹੁਤ ਸਾਰੇ ਇਵੈਂਟ ਵੀ ਕੀਤੇ ਨੇ, ਬਹੁਤ ਸਾਰੀਆਂ ਡੈਸਟੀਨੇਸ਼ਨ ਵੈਡਿੰਗਸ ਵੀ ਕੀਤੀਆਂ ਨੇ। ਮੇਕਅਪ ਬ੍ਰਾਈਡਲ ਤਾਂ ਉਹ ਕਰਦੇ ਹੀ ਹੈ, ਤੇ ਉਹਨਾਂ ਨੇ ਥੋੜੀ ਬਹੁਤ ਜਿਹੜੀ ਆ ਉਹ ਸਿੱਖਿਆ ਨਹੀਂ ਲਈ। ਅਸੀਂ ਕਹਿ ਸਕਦੇ ਹਾਂ ਕਿ ਲੰਡਨ ਦੇ ਵਿੱਚੋਂ ਸਰਟੀਫਾਈਡ ਹੈਗੇ ਨੇ। ਸੋ ਕਿੱਥੋਂ ਸਰਟੀਫਿਕੇਸ਼ਨ ਲਈ ਹੈ, ਕੀ ਕੁਝ ਹੋ ਰਿਹਾ ਮੇਕਅਪ ਇੰਡਸਟਰੀ ਦੇ ਵਿੱਚ, ਇਸ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਨਵਨੀਤ Kathuria. Let's welcome Navneet. Welcome. Hi. Thank you so much for having me over. How are you doing? I'm good. Thank you so much. Thank you for giving us time. Because pleasure is mine. Because ਮੈਨੂੰ ਪਤਾ ਹੈ ਕਿ ਮੇਕਅਪ ਆਰਟਿਸਟ ਦੀ ਲਾਈਫ ਇਜ਼ ਨਾਟ ਈਜ਼ੀ। ਬਿਕਾਜ਼ ਵੈਨ ਯੂ ਸੇ ਕਿ ਮੈਨੂੰ ਵੀਕਐਂਡਸ ਆਫ ਚਾਹੀਦੇ ਆ, ਪਰ ਮੇਕਅਪ ਆਰਟਿਸਟ ਦੇ ਲਈ ਦੇਰ ਇਜ਼ ਨੋ ਵੀਕਐਂਡਸ ਆਫ। No weekends at all. True, absolutely. Yeah, so ਇਹ ਹੈ ਕਿ ਇਹ ਤੁਹਾਡੇ ਤੇ ਆ ਵੀ ਤੁਸੀਂ ਮੇਕਅਪ ਕਰਨ ਦੇ ਲਈ ਜਿਹੜਾ ਹੈ ਵੀਕਐਂਡ ਆਫ ਲੈਣਾ ਜਾਂ ਨਹੀਂ ਲੈਣਾ। ਬਟ ਇਹ ਹੈ ਕਿ ਜੇ ਤੁਸੀਂ ਵੀਕਐਂਡ ਆਫ ਲੈਂਦੇ ਆ ਤਾਂ ਸਾਰੇ ਪਾਰਟੀਜ਼ ਵਗੈਰਾ ਵੀਕਐਂਡਸ ਦੇ ਉੱਤੇ ਹੁੰਦੀਆਂ ਨੇ। ਸੋ ਹਾਊਜ਼ ਯੂਅਰ ਵੀਕਐਂਡਸ ਫਰਸਟ ਆਫ ਆਲ? It's normally busy. It used to be busy, I would say, ਕਿਉਂਕਿ ਪੰਜਾਬੀਆਂ ਵਿੱਚ ਕੀ ਹੁੰਦਾ ਹੈ ਕਿ ਜਿਹੜਾ ਵੀ ਸੈਟਰਡੇ ਸੰਡੇ ਅਵੇਲੇਬਲ ਹੈ, then you find that place ਕਿ ਇਹ ਈਜ਼ੀ ਹੈ, ਵਿਆਹ ਬੁੱਕ ਕਰੋ। ਤਾਂ ਮੇਕਅਪ ਆਰਟਿਸਟ ਇਜ਼ ਆਲਵੇਜ਼ ਔਨ ਦੇਅਰ ਡਿਊਟੀ ਫॉर that ways। ਤੇ ਨਾਰਮਲੀ ਵੀਕਐਂਡਸ ਬਿਜ਼ੀ ਜਾਂਦੇ ਨੇ ਸਾਡੇ ਉੱਥੇ। ਬਹੁਤ ਘੱਟ ਟਾਈਮ ਹੁੰਦਾ ਹੈ ਕਿ ਸਾਨੂੰ ਨਹੀਂ ਮਿਲਦਾ, ਬਟ ਆਫ ਸੀਜ਼ਨ ਇਜ਼ ਆਲਵੇਜ਼ ਦੇਅਰ ਟੂ ਸਪੈਂਡ ਟਾਈਮ ਵਿਦ ਯੋਰ ਫੈਮਿਲੀ ਐਂਡ ਐਵਰੀਬਡੀ। ਤੇ ਵੀਕ ਡੇਜ਼ ਪੇ ਯੂ ਕੈਨ ਪਲਾਨ ਯੋਰ ਡੇਜ਼ ਵਿਦ ਯੋਰ ਚਾਈਲਡ ਔਰ ਵਟਸਐਵਰ ਇਟ ਇਜ਼ ਵਿਦ ਯੋਰ ਫੈਮਿਲੀ ਮੈਂਬਰਸ। ਤੇ ਵੀਕਐਂਡਸ ਨਾਰਮਲੀ ਅਸੀਂ ਰੱਖਦੇ ਹਾਂ ਕਿ ਕੰਮ ਵਾਸਤੇ ਹੋਏ। ਆਈ ਨੋ ਇਟਸ ਅ ਡਿਫਰੈਂਟ ਥਿੰਗ, ਬਟ work is work. I know, but ਇੱਕ lady ਉਤੋਂ ਮੇਕਅਪ ਆਰਟਿਸਟ ਐਂਡ ਦੈਨ ਯੂ ਹੈਵ ਅ ਫੈਮਿਲੀ, ਸੋ ਉਹਨੂੰ ਮੈਨੇਜ ਕਰਨਾ ਇੱਕ ਬਹੁਤ ਵੱਡਾ ਕੰਮ ਹੈ। ਮੈਂ ਕਹਿ ਸਕਦੀ ਹਾਂ ਕਿ ਲੇਡੀਜ਼ ਦੇ ਲਈ ਪ੍ਰਾਊਡ ਵਾਲਾ ਕੰਮ ਹੈ ਕਿ ਸਭ ਕੁਝ ਸੰਭਾਲ ਰਹੀਆਂ ਨੇ, ਤੇ ਉਹ ਵੀ ਲਾਈਕ ਵਿਦ ਅ ਹੈਪੀ ਫੇਸ। ਬਟ ਵੈਨ ਯੂ ਮੂਵ ਟੂ ਫਰੋਮ ਵਨ ਕੰਟਰੀ ਟੂ ਅਨਦਰ ਕੰਟਰੀ ਐਂਡ ਦੈਨ ਸਰਕਮਸਟੈਂਸ ਸਾਰੇ ਚੇਂਜ ਹੋ ਜਾਂਦੇ ਆ। ਸੋ ਯੂ ਆਰ ਫਰੋਮ ਦਿੱਲੀ ਐਂਡ ਨਾਓ ਯੂ ਆਰ ਇਨ ਸਰੀ ਇਨ ਵੈਨਕੂਵਰ, ਸੋ ਡਿਫਰੈਂਸ ਕਿਵੇਂ ਫੀਲ ਹੁੰਦਾ? बहुत ज़्यादा डिफरेंस है। Still taking time to accommodate myself into this place. It's not easy. ਜਦੋਂ ਤੁਸੀਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਂਦੇ ਹੋ, ਉੱਥੇ ਹੀ ਇੰਨਾ ਡਿਫਰੈਂਸ ਹੋ ਜਾਂਦਾ। ਇੰਡੀਆ ਵਿੱਚ ਹੀ ਤੁਸੀਂ ਕਰਦੇ ਹੋ, ਹੁਣ ਤੇ ਇਹ ਤੇ ਕੰਟੀਨੈਂਟ ਚੇਂਜ ਹੈਗਾ ਪੂਰਾ। ਤਾਂ ਇਟਸ ਨਾਟ ਦੈਟ ਈਜ਼ੀ। ਤੁਹਾਨੂੰ ਇੱਕ ਜ਼ੀਰੋ ਤੋਂ ਸਟਾਰਟ ਕਰਨਾ ਪੈਂਦਾ, ਥਰੂ ਸਕ੍ਰੈਚ ਯੂ ਸਟਾਰਟ। ਤੇ ਤੁਸੀਂ ਜਾਣਦੇ ਨਹੀਂ ਹੋ ਕਿਸੇ ਨੂੰ, ਤੇ ਐਂਟਰ ਕਰਨਾ ਮੈਂ ਬੋਲਾਂਗੀ ਕਿ ਇੰਨਾ ਸੌਖਾ ਨਹੀਂ ਹੁੰਦਾ। ਦੋ ਆਈ ਹੈਵ ਬੀਨ ਥਰੂ ਦ ਸੇਮ ਫੇਜ਼ ਵੈਨ ਆਈ ਵਾਜ਼ ਇਨ ਇੰਡੀਆ, ਵੈਨ ਆਈ ਡਿਡਨਟ ਨਿਊ ਐਨੀਬਡੀ ਇਨ ਦਿਸ ਇੰਡਸਟਰੀ। ਤੇ ਉਹ ਪਹਿਲਾ ਕਦਮ ਚੱਕਣਾ, ਡਰਨਾ ਔਰ ਸਭ ਕਰਨਾ, ਉਹ ਹੁਣ ਮੈਨੂੰ ਦੁਬਾਰਾ ਤੋਂ ਕਰਨਾ ਪੈ ਰਿਹਾ। ਬਟ ਠੀਕ ਹੈ, now I have my experience coming up with me that helps me a lot. I mean, I'm more socialized, I interact with people, I love interacting with people, which is helping me across to get knowing more of the people around. ਤੇ ਉਹ ਚੀਜ਼ ਮੈਨੂੰ ਬਹੁਤ ਹੈਲਪ ਕਰ ਰਹੀ ਹੈ। ਪਲੱਸ ਮੇਰੀ ਫੈਮਿਲੀ, ਮੇਰੇ ਹਸਬੈਂਡ, ਮੇਰੀ ਡਾਟਰ ਮੇਰੇ ਨਾਲ, they keep supporting me, they keep encouraging me, which really helps. And I have made a lot of friends now. ਤੇ ਉਹ ਸਾਰੇ ਪੰਪ ਕਰਦੇ ਰਹਿੰਦੇ ਨੇ, ਨਹੀਂ, you will do it, you will get it, and you will reach where you've been wanting to.
ਵਾਹਿਗੁਰੂ ਜੀ ਦੀ ਮਿਹਰ ਹੈਗੀ ਹੈ। I know, I'll do that. and you don't look like a mother of a daughter, but yes, I it's a am. My compliment. daughter is 10 years old. Thank you so much. Wow. Thank you. And ਜਦੋਂ ਮੇਕਅਪ ਦੀ ਗੱਲ ਆਉਂਦੀ ਹੈ ਨਾ, ਮੇਕਅਪ ਨੂੰ ਇੱਕ profession ਚ choose ਕਰਨ ਦੇ ਲਈ ਨਾ ਬਹੁਤ ਵਾਰੀ ਸੋਚਣਾ ਪੈਂਦਾ ਹੈ ਕਿ should I go for that or should I not, or sometimes ਇਹ ਹੈ ਕਿ ਤੁਹਾਡੇ ਘਰ ਦੇ ਵਿੱਚ ਕੋਈ ਨਾ ਕੋਈ ਇਹ ਕੰਮ ਕਰਦਾ ਹੁੰਦਾ, then it's easy for you. And sometimes like people stress ਪਾਉਂਦੇ ਆ ਕਿ ਅਸੀਂ ਪੜ੍ਹਨਾ ਹੈ, ਪੜ੍ਹ ਕੇ ਕੁਝ ਡਾਕਟਰ ਬਣਨਾ ਹੈ, ਇੰਜੀਨੀਅਰ ਬਣਨਾ ਹੈ, ਸੋ ਮੇਕਅਪ ਆਰਟਿਸਟ ਦੀ ਇੱਕ ਡਿਫਰੈਂਟ ਹੀ ਲਾਈਨ ਹੈ। ਸੋ when you chose it, ਤੁਹਾਡੇ ਫੀਲ ਕੀ ਸੀ, ਕੀ ਦਿਮਾਗ ਚ ਆਇਆ ਕਿ no, I need to be a MUA? See, my story is totally different. I really understand where you're coming from, क्योंकि पहले हुंदा सी where people used to choose only engineering, doctors and teachers as a profession, but hun there is a broad horizon for you to choose on to things. ते hun कोई restriction नहीं है। Now hun people understand करना शुरू हो गए ने कि नहीं, ये भी एक accomplishment है कि if you are a makeup artist, plus ये recognized हो रहे आगे, और ये एक अच्छे sense विच आ रहा है, positivity विच आ रहा है। hun कोई एनु मीन नहीं करता, कोई लुक डाउन नहीं करता कि अरे मेकअप आर्टिस्ट। हाले भी कुछ सेगमेंट हैगे ने लोगों ने जो सोचते ने है ते मेकअप वाली ना, आई मीन स्टिल इट इज वर्किंग ऑन देयर माइंड्स, बट people are changing, perspectives are changing of their thoughts कि नहीं, makeup artist is somebody qualified. And it takes a lot of education. I won't say that you become a makeup artist. हाँ, बहुत है कि ने जो self learned भी आ रहे ने, but I would say a better qualification, a thought over it, and the degrees and diplomas are there that we need to carry on to get into this profession बहुत ज़रूरी है क्या, क्योंकि एक knowledge होना तो बहुत ज़रूरी है क्या, तो सी जिस industry ਵਿੱਚ है क्या। I know it's not easy to step into it, but रस्ते खुलते जाते हैं ਤੁਹਾਡੇ वास्ते when you get into it. For my story, I was into I would say a travel trade. So yeah, okay, totally different. Totally different and contradicting from what I have been doing now. And I was working with Make My Trip and SOTC in India. Then there is a time when I got married. Then your really thought process changes, I guess. And my husband being in merchant navy, it was always that we wanted a settled life for ourselves. He was like, if you also go and work for 9 to 5 or whatever jobs constraints were there, and I go on ship, then our life, if we have a baby, will really suffer around. So that made sense to me. And plus my mother-in-law being in this trade altogether, that was a boost. And you had sport. Yes, that was more of a boost to me to be into this field. Then we gave a thought over it. Let's switch over to this thing. There were ample of options, but I guess now, because I had a backer from my mother-in-law and she was so supportive of me throughout, so I decided to go on to this thing. Then I did one course from India, that is MUD, that is Makeup Designery course, which is US affiliated one. And then we went to London. I did my course from London School of Beauty and Makeup. That gave me a lot of confidence, I would say, to get into it, because when you interact with different cultures and all people all together, then you understand how broadened the horizon is, a perspective is. Then you understand कि तुसी सिर्फ एने को नहीं है कि you have lot to do in life. तो उत्थे जाके मैनू लग्या कि नहीं, this can be my career, my profession. पहले मैनू भी हुंदा सी किथे मैं travel and tourism, which I did my diplomas and everything in those things from Q&A Academy. ते उत्थों switch over करना, and everybody is like makeup ही ते है, fashion industry है, ते fashion नू people usually fashion करेगी ना वाली statement, if I may use that. ते वो एक बड़ा एक look down किता जांदा सी. But when I met people around, I saw the fashion industry in London, I was taken back. I was like never looking back from that point of time. And I knew nobody in this industry. Stepping into as a fresher wasn't easy. But luckily, I would say that God was on my side. ਤੇ ਮੈਨੂੰ ਆਂਦਿਆਂ ਸਾਰੀ ਉੱਥੋਂ ਮੈਨੂੰ ਆਟੋ ਐਕਸਪੋ, if you would have heard, ਇੰਡੀਆ ਵਿੱਚ 2 ਸਾਲ ਦੇ ਬਾਅਦ ਹੁੰਦਾ ਹੈ ਉਹ, ਤੇ I got this opportunity to head Nissan ਦਾ ਮੈਂ ਕੀਤਾ ਸੀ। So a lot of models and fresh ushers were there who had to go under my hand and my team. So there were like 30 people. Wow. So that gave me a lot of opening to my field, and I met like a lot of celebs, a lot of I would say MCs. It's like the makeup the comparers behind the scene, and from there on my journey
really took ahead of me. Yeah. Then there was no looking back after that. ਜਦੋਂ ਤੁਸੀਂ ਇੱਕ ਸਟੈਪ ਪੁੱਟ ਕੇ ਚੱਕਦੇ ਆ ਨਾ ਤਾਂ ਫਿਰ ਉਹ ਸਾਰੇ ਤੁਹਾਡੇ ਲਈ ਡੋਰਸ ਆਪੇ ਓਪਨ ਹੁੰਦੇ ਜਾਂਦੇ that is there. ਪਹਿਲੇ ਕਹਿੰਦੇ ਸੀ ਰੱਬਾ ਕਿੱਥੇ ਜਾਵਾਂਗੀ, ਕਿੰਨੂੰ ਅਪਰੋਚ ਕਰਾਂਗੀ, how do I really get into it? The door opens for you. I guess Baba Ji has all shown you the places. ਤੇ ਉਹ ਮੈਨੂੰ ਜਦ opportunity ਮਿਲੀ ਉਸ ਤੋਂ ਬਾਅਦ ਮਤਲਬ ਮੇਰੇ ਲਈ ਆਪਣੇ ਆਪ ਹੀ ਰਸਤੇ ਕੋਲ, and they were like, this industry is not taken in a positive way ki bahut zyada, you can say there's negativity also for all the professions that you get into, but everywhere there was like people who were supportive of what I was doing and very helpful towards me. ਉਹ ਮੈਨੂੰ ਹਮੇਸ਼ਾ ਮਿਲਿਆ ਮੇਰੇ ਨਾਲ। ਯਾ ਸੋ ਤੁਸੀਂ ਨੈਗੇਟਿਵਿਟੀ ਦੀ ਗੱਲ ਕੀਤੀ ਹੈ ਕਿ ਨੈਗੇਟਿਵਿਟੀ ਹਰ ਪਾਸੇ ਹੈ, ਜਿਸ ਮਰਜ਼ੀ ਫੀਲਡ 'ਚ ਚਲੇ ਜਾਓ ਯੂ ਵਿਲ ਸੀ ਨੈਗੇਟਿਵਿਟੀ ਅਰਾਊਂਡ ਯੂ, ਬਟ ਇਹ ਹੈ ਕਿ ਤੁਸੀਂ ਉਹਨੂੰ ਪੋਜ਼ਿਟਿਵਿਟੀ 'ਚ ਕਿਵੇਂ ਬਦਲਣਾ ਇਹ ਤੁਹਾਡੇ ਦੇ ਉੱਤੇ ਆ। ਪਰ ਤੁਹਾਡਾ ਟੈਲੈਂਟ, ਤੁਹਾਡਾ ਆਰਟ, ਉਹ ਜਦੋਂ ਬੋਲਦਾ ਫਿਰ ਦੂਜੇ ਲੋਕੀ ਚੁੱਪ ਕਰ ਜਾਂਦੇ ਆ। ਇੱਥੇ ਅਸੀਂ ਇਹ ਗੱਲ ਸਮਝੀਏ, ਬਟ ਇਹ ਹੈ ਕਿ ਤੁਸੀਂ ਦਿੱਲੀ ਦੇ ਵਿੱਚ ਗੱਲ ਕੀਤੀ ਹੈ ਕਿ ਉੱਥੋਂ ਤੁਸੀਂ ਇੱਥੇ ਆਏ ਆ, ਪਰ ਉੱਥੇ ਤਾਂ ਕੰਪੀਟੀਸ਼ਨ ਉਸ ਤੋਂ ਵੀ ਵੱਧ ਆ। ਉੱਥੇ ਮੂੰਹ ਤੇ ਕੁਝ ਹੋਰ, ਪਿੱਛੇ ਕੁਝ ਹੋਰ, ਐਂਡ देयर इज ਲਾਈਕ ਲੋਟਸ ਆਫ ਕੰਪੀਟੀਸ਼ਨ ਵੀ ਕੈਨ ਸੀ ਔਨ ਸੋਸ਼ਲ ਮੀਡੀਆ ਐਜ਼ ਵੈਲ। ਸੋ ਸੋਸ਼ਲ ਮੀਡੀਆ ਤੋਂ ਵੀ ਸਾਨੂੰ ਨਾ ਉਹ ਫਿਊਮਸ ਆ ਜਾਂਦੇ ਆ ਕਿ ਨੈਗੇਟਿਵਿਟੀ ਦੇ। ਲਾਈਕ ਹਾਊ ਯੂ ਸਰਵਾਈਵ ਇਨ ਦੈਟ ਕੰਪੀਟੀਸ਼ਨ? See, it is that you ਤੁਹਾਨੂੰ ਬਹੁਤ strong headed बनना ਪੈਂਦਾ ਹੈ। I mean, you have to ignore a lot of things in life, but you have to have that confidence coming in. जब तक तुसी वो confident नहीं हो, तोड़न वाले ते मिंच बैठे ने कि ऐ की कितना है या oh she's not doing it, तो बहुत लोग की ने तो आजे पीछे बोले। The moment you are in front of this, और एक different ही scenario है, एक bubble है, I would say. I have been attending a lot of parties. I have been going to a lot of invites over there. ते उत्थे की हुंदा है, सारे ही ना photos खिंच रहे हुंदे ने। ते I just observed, मेरी अपनी observation है, maybe I could be wrong. ਤੇ ਜਿਹੜੀ ਵੀ ਸੈਲਬ ਜਾਂ ਕੁਝ ਉਹਨਾਂ ਤੋਂ ਉੱਤੇ ਹੁੰਦੀ ਹੈ, ਜਿੰਨੇ ਦੇ ਵੀ ਫੋਲੋਅਰਸ ਜ਼ਿਆਦਾ ਹੁੰਦੇ ਤੇ ਫੋਟੋ ਖਿੱਚਣ ਦੇ ਟਾਈਮ ਨਾ ਸਾਰੇ ਐਵੇਂ ਬੈਠੇ ਹੁੰਦੇ ਨੇ, ਜਿਵੇਂ ਕੋਈ ਫੋਟੋ ਖਿੱਚਣੀ ਹੋਈ ਨਾ ਐਵਰੀਬਾਡੀ ਇਜ਼ ਲਾਈਕ ਓਕੇ ਆਈ ਨੀਡ ਟੂ ਕਲਿੱਕ ਅ ਪਿਕਚਰ। ਤੇ ਉਹ ਸਿਰਫ ਇੱਕ ਪਿਕਚਰ ਵਰਲਡ ਬਣ ਕੇ ਰਹਿ ਗਿਆ, ਫੇਕ ਵਰਲਡ। ਆਈ ਮੀਨ ਇਟਸ ਜਸਟ ਅ ਫੇਕ ਵਰਲਡ ਆਈ ਵੁੱਡ ਸੇ। ਤੇ ਉਹ ਆਈ ਡੋਂਟ ਰਿਲੇਟ ਮਚ ਟੂ ਇਟ। ਮੈਨੂੰ ਇਹ ਜੇ ਕੰਮ ਹੈ ਕਰ ਰਹੇ ਹੋ ਦਿਖੇਗਾ, ਆਪਣੇ ਆਪ ਤੁਹਾਨੂੰ ਆਣਗੇ। ਇੱਕ ਲੋਕਾਂ ਨੂੰ ਇਹ ਹੁੰਦਾ ਹੈ ਕਿ ਜਿਵੇਂ ਤੁਸੀਂ ਕੰਮ ਦਿੰਦੇ ਹੋ, ਲਾਈਕ ਆਈ ਹੈਵ ਆਲਸੋ ਵਰਕਡ ਇਨ ਅ ਟੀਮ, ਤੇ ਮੇਰੇ ਕੋਲ ਜਿਵੇਂ 5-7 ਕੁੜੀਆਂ ਕੰਮ ਕਰ ਰਹੀਆਂ ਨੇ ਮੇਰੇ ਨਾਲ। I don't call them कि मेरे तो थल्ले नहीं, they are my team. Without them I am incomplete. If they are not supporting me, I can't do 10 people or 20 people's makeup. तो वो मेरे नाल हमेशा ही ना एक मेरी फोर्स हैगी है जो मेरे नाल चलती हैगी है। I don't take them as कि मेरे तो छोटा हैगा है, बड़ा हैगा। जे काम कर दे वो सारे एक लेवल पे when you treat like a family, then they are family to me। और मेरा एक चीज हैगा that I work on is with the relations. I don't work just for work, I work to make relations। ਤੇ ਮੇਰੀ ਜਿਨ੍ਹਾਂ ਨਾਲ ਵੀ ਹੁੰਦੀ ਹੈ, ਜਾਂ ਮੇਰਾ ਕਲਾਇੰਟ ਹੋਏ ਜਾਂ ਮੇਰਾ ਆਪਣਾ ਜਿੰਦੇ ਨਾਲ ਮੇਰੇ ਨਾਲ ਜੋ ਕੰਮ ਕਰਦੇ ਨੇ, ਉਹ ਮੇਰੇ ਨਾਲ ਬਹੁਤ ਅੱਗੇ ਟਾਈਮ ਤੱਕ ਚੱਲਦੇ ਨੇ। lot of people started with me, they grew from where I have been, like I had to take a sabbatical because of my daughter and all। ਤੇ ਉਹ ਅੱਗੇ ਵਧੇ, ਉਹ ਖੁਸ਼ੀ ਹੈਗੀ ਮੈਨੂੰ ਉਹਨਾਂ ਵਾਸਤੇ। ਇਹ ਨਹੀਂ ਹੈਗਾ ਕਿ ਮੇਰੇ ਨਾਲ ਕੀਤਾ ਤੇ ਉਹ ਕਿੱਥੇ ਪਹੁੰਚ ਗਏ। I'm so happy and proud for what they have done, they have achieved because they've hard worked for it। And that's a different industry, ਆਪਾਂ ਇਹ ਕਹਿ ਸਕਦੇ ਹਾਂ, because ਜਦੋਂ ਮੇਕਅਪ ਦੀ ਗੱਲ ਆਉਂਦੀ ਹੈ and you need to get a bride ready, ਉਹਦੇ ਲਈ ਇਹ ਨਹੀਂ ਕਿ ਤੁਸੀਂ 7 ਵਜੇ 8 ਵਜੇ ਚੱਲ ਗਏ, ਯੂ ਹੈਵ ਟੂ ਗੋ ਐਟ 4। ਜੇ ਹੁਣ ਅਸੀਂ ਕੈਨੇਡਾ ਦੀ ਗੱਲ ਕਰੀਏ ਤਾਂ ਕੈਨੇਡਾ ਦੇ ਵਿੱਚ 8-8:30 ਦੇ ਹੈਵ ਟੂ ਗੋ ਟੂ ਦ ਵੈਨਿਊ, ਟੂ ਦ ਗੁਰਦੁਆਰਾ ਸਾਹਿਬ, ਬਿਕਾਜ਼ ਉੱਥੇ ਹੀ ਸਾਰੇ ਵਿਆਹ ਹੁੰਦੇ ਆ। ਐਂਡ ਦੈਨ ਮੇਕਅਪ ਆਰਟਿਸਟ ਹੈਵ ਟੂ ਗੋ ਟੂ देयर ਪਲੇਸ ਐਟ 3 or 3:30 in the morning, and you sacrifice your like sleep, and you sacrifice your family, and then you are there for them on their big day। so ਉਹ big day ਨੂੰ ਵਧੀਆ ਉਹਨੂੰ ਚਾਰ ਚੰਦ ਲਾਉਣ ਦੇ ਲਈ ਤੁਸੀਂ ਉੱਥੇ ਹੁੰਦੇ ਆ। ਸੋ ਇਹ ਹੈ ਕਿ ਸਿਰਫ ਸਵੇਰੇ 2 ਘੰਟਿਆਂ ਦੀ ਜ਼ਿੰਮੇਵਾਰੀ ਨਹੀਂ ਹੁੰਦੀ ਤੁਹਾਨੂੰ, ਐਂਡ ਯੂ ਹੈਵ ਟੂ ਗਿਵ them like the lipstick, the touch ups। ਸੋ ਉਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਜਦੋਂ ਪ੍ਰਾਈਸਿੰਗ ਦੀ ਗੱਲ ਆ ਜਾਂਦੀ ਹੈ ਨਾ, ਫਿਰ ਉੱਥੇ ਆ ਕੇ ਵੀ ਗੱਲ ਅਟਕ ਜਾਂਦੀ ਹੈ। ਤੁਹਾਡੇ ਨਾਲ ਕੁਝ ਇਦਾਂ ਦੀ ਗੱਲ ਹੋਈ, oh you are charging so much? Yeah, it happens with all the makeup artists I would say, but ਮੈਂ ਥੋੜਾ ਜਿਹਾ ਤੁਹਾਡਾ ਬੈਕ ਦਾ ਕਹਾਂਗੀ ਕਿ ਜੋ ਸੈਕਰੀਫਾਈਸਸ ਹੁੰਦੇ ਨੇ, ਬਟ ਇਹ ਸਿਰਫ ਕਹਿਣ ਦੀ 2 ਘੰਟੇ ਦੀ ਗੱਲ ਹੈਗੀ ਹੈ, ਪਰ ਉਹ ਕੁੜੀ ਦੇ ਬਚਪਨ ਦੇ ਡ੍ਰੀਮਸ ਹੈਗੇ ਨੇ ਜੋ ਕੈਰੀ ਕਰ ਰਹੀ ਹੈ, ਐਂਡ ਦੈਨ ਉਹ ਟਰਸਟ ਕਰ ਰਹੀ ਹੈ ਕਿਸੇ ਅਨਨੋਨ ਦੇ ਉੱਤੇ, ਜਿਹਨੂੰ ਉਹ ਪੂਰੀ ਇੱਕ ਰਿਸਪੌਂਸਿਬਿਲਿਟੀ ਦੇ ਰਹੀ ਹੈ ਉਸ ਡ੍ਰੀਮ ਦੀ ਜੋ ਉਹਨੇ ਬਚਪਨ ਤੋਂ ਕੀਤਾ ਹੈ। ਤੇ ਉਸ ਚੀਜ਼ ਨੂੰ ਫੁਲਫਿਲ ਕਰਨਾ ਆਈ ਵੁੱਡ ਸੇ ਸਭ ਤੋਂ ਵੱਡੀ ਰਿਸਪੌਂਸਿਬਿਲਿਟੀ ਹੁੰਦੀ ਹੈ ਇੱਕ ਮੇਕਅਪ ਆਰਟਿਸਟ ਦੀ, ਕਿ ਉਹ ਉਸ ਆਪਣੇ ਨੂੰ ਮੁਕਾਮ
ਕਰ ਰਹੀ ਹੈ ਉਸ ਵਾਸਤੇ। ਤੇ ਇਹ ਚੀਜ਼ ਨੂੰ ਲਿਵ ਕਰਨਾ ਔਰ ਲਿਵ ਅਪ ਟੂ ਕਰਨਾ ਵਿੱਚ ਬਹੁਤ ਡਿਫਰੈਂਸ ਹੈਗਾ। ਇੱਕ ਲਿਵ ਕਰਦੀ ਹੈ ਔਰ ਇੱਕ ਉਹਨੂੰ ਦੇ ਰਹੀ ਹੈ ਉਸ ਆਪਣਾ ਪੂਰਾ ਕਰਨ ਲਈ। ਉਹ ਜਰਨੀ ਦਾ ਜਦ ਇੱਕ ਉਹ ਸਮਾਈਲ ਆਉਂਦੀ ਹੈ ਨਾ ਲਾਸਟ ਵਿੱਚ ਬ੍ਰਾਈਡ ਦੇ ਮੂੰਹ ਤੇ, ਉਹ ਤੁਹਾਡਾ ਕੰਮ ਅਕੰਪਲਿਸ਼ਮੈਂਟ ਕਹਿੰਦਾ ਹੈ। ਐਂਡ ਦੈਟਸ ਲਾਈਫ ਲੌਂਗ ਮੈਮਰੀਜ਼ ਫॉर them as well। ਸੋ ਉਹਨਾਂ ਨੇ ਆਪਣੀ ਜਦੋਂ ਵੀ ਵੈਡਿੰਗ ਪਿਕਚਰ ਦੇਖਣੀ ਹੈ ਤਾਂ ਉਦੋਂ ਇਹ ਨਾ ਰਿਗਰੈਟ ਹੋਏ ਉਹ ਮੇਰਾ ਮੇਕਅਪ ਆਰਟਿਸਟ ਨਹੀਂ ਸੀ ਵਧੀਆ। ਸੋ ਜੇ ਉਹਨਾਂ ਨੂੰ ਮੇਕਅਪ ਆਰਟਿਸਟ ਵਧੀਆ ਮਿਲਦਾ ਤਾਂ ਉਹ ਮੈਨੂੰ ਲੱਗਦਾ ਕਿ ਉਹ ਬਾਰ-ਬਾਰ ਵੀ ਤੁਹਾਡੇ ਕੋਲ ਆਉਂਦੇ ਆ ਹੋਰ ਓਕੇਸ਼ਨਸ ਦੇ ਲਈ, ਜਾਂ ਰეკਮੈਂਡ ਵੀ ਕਰਦੇ ਆ। ਸੋ ਕਿਉਂਕਿ ਇਹ ਇੰਡਸਟਰੀ ਰეკਮੈਂਡੇਸ਼ਨਸ ਤੇ ਵੀ ਜ਼ਿਆਦਾ ਕੰਮ ਕਰਦੀ ਹੈ, ਚਲਦੀ ਹੀ ਹੁੰਦੇ ਤੇ ਹੈ। ਜੇ ਤੁਸੀਂ ਇੱਕ ਦਾ ਕਰੋਗੇ ਤੇ ਉਹ 4 ਨੂੰ ਬੋਲੇਗਾ, 4 ਵਿੱਚੋਂ 2 ਤੇ ਆਣਗੇ ਹੀ ਤੁਹਾਡੇ ਕੋਲ। ਸਭ ਦੇ ਅੱਗੇ ਬੱਚੇ ਵੱਡੇ ਹੋ ਰਹੇ ਨੇ, ਜਿਹੜੀ ਵੀ ਏਜ ਤੁਸੀਂ ਸੋਚੋ ਅੱਛਾ ਮੈਂ ਅੱਜ 50 ਇਅਰਸ ਦਾ ਕੀਤਾ ਤੇ ਮੈਨੂੰ ਕੋਈ ਕੰਮ ਨਹੀਂ, ਪਰ ਉਹਨਾਂ ਦੇ ਅੱਗੇ ਬੱਚੇ ਜਾਂ ਉਹਨਾਂ ਦੇ ਰਿਲੇਟਿਵਸ ਵਿੱਚ ਅੱਗੇ ਕੋਈ ਨਾ ਕੋਈ ਤੇ ਤੁਹਾਨੂੰ ਆਏਗਾ ਉਹਨਾਂ ਦੀ ਰੈਫਰੈਂਸ ਤੋਂ। ਇਟ ਇਜ਼ ਨਾਟ that one you've done and you're dusted with it. No, it grows. It gives you, I would say, word mouth publicity to this. ਇਸ ਤੋਂ ਇਲਾਵਾ ਤੇ ਤੇਰੇ ਜ਼ਰੀਆ ਜੋ ਹੁੰਦਾ ਫੋਟੋਜ਼ ਤੇ ਦੇਖ ਹੀ ਰਹੇ ਨੇ ਲੋਕੀ, ਬਹੁਤਾਂ ਦੇ ਦੇਖ ਰਹੇ ਨੇ, ਬਟ ਜੋ ਇੱਕ ਪਰਸਨਲ ਰੈਫਰੈਂਸ ਕਿਸੇ ਨੂੰ ਮਿਲਦੀ ਹੈ ਉਹ ਬਹੁਤ ਵਰਕ ਕਰਦੀ ਹੈ ਤੁਹਾਡੇ ਵਾਸਤੇ। ਪਿਕਚਰਸ ਦੀ ਤੁਸੀਂ ਗੱਲ ਕੀਤੀ ਹੈ, ਅੱਜ ਕੱਲ ਸੋਸ਼ਲ ਮੀਡੀਆ ਇਜ਼ ਅ ਸਟਰੋਂਗ ਟੂਲ ਟੂ ਸਪਰੈਡ ਟੂ ਦ ਵਰਲਡ, ਪਰ ਇਹ ਹੈ ਕਿ ਫਿਲਟਰਸ ਵੀ ਨਾਲ ਹੈਗੇ ਨੇ, ਨਾਲ ਫੇਕਨੈਸ ਵੀ ਹੈਗੀ ਹੈ। ਸੋ ਇਹ ਹੈ ਕਿ ਪਿਕਚਰਸ ਦੇ ਉੱਤੇ ਟਰਸਟ ਕਰਨ ਦੇ ਨਾਲੋਂ ਇੱਕ ਟਰਸਟ ਹੋਣਾ ਚਾਹੀਦਾ ਕਿ ਕਿਹਨੇ ਮੇਕਅਪ ਕਰਵਾਇਆ ਤੇ ਕਿਹਨੇ ਉਹ ਐਕਸਪੀਰੀਅੰਸ ਕੀਤਾ। ਬਟ ਸਟਿਲ ਕੰਪੀਟੀਸ਼ਨ ਸੋਸ਼ਲ ਮੀਡੀਆ ਦੇ ਉੱਤੇ ਵੀ ਹੈ ਕਿ ਅਸੀਂ ਵੱਧ ਤੋਂ ਵੱਧ ਪੋਸਟ ਕਰੀਏ, ਵੱਧ ਤੋਂ ਵੱਧ ਦੱਸੀਏ ਲੋਕਾਂ ਨੂੰ। ਸੋਸ਼ਲ ਮੀਡੀਆ ਤੁਹਾਡੇ ਲਈ ਕਿਸ ਤਰ੍ਹਾਂ ਦਾ ਪਲੇਟਫਾਰਮ ਹੈ? I would say it's a very important platform nowadays, ਕਿਉਂਕਿ ਇਹਨੂੰ ਤੁਸੀਂ escape ਨਹੀਂ ਕਰ ਸਕਦੇ। ਪਹਿਲੇ ਤੇ ਹੁੰਦਾ ਸੀ ਹੋਰਡਿੰਗ ਲਾਤੀ ਜਾਂ ਕਿਧਰੇ ਕੋਈ ਇੱਕ ਬੜਾ ਨਾ ਸਾਹਮਣੇ ਆ ਗਿਆ ਤੇ you know this is good to go, but ਹੁਣ ਅੱਜਕੱਲ ਇੰਨੇ ਨੇ to trust somebody it's not that easy। ਪਲੱਸ ਸੋਸ਼ਲ ਮੀਡੀਆ ਵਿੱਚ ਲੋਕੀ ਕਹਿੰਦੇ ਨੇ ਅੱਛਾ ਇੰਨੇ ਨੇ ਨਹੀਂ, ਇੰਨੇ ਇਸ ਤੋਂ ਜ਼ਿਆਦਾ ਨੇ, no this would be good, followers count, they judge upon if followers ਘੱਟ ਨੇ ਤੇ ਇਹ ਚੰਗਾ ਨਹੀਂ ਹੈਗਾ, but they don't see the amount of work, the amount of variations that they have created। I mean, I will not take name of people, they have become successful, but there's one kind of makeup they have been doing on to everybody। ਜਦ ਸਾਡੇ ਨਾਲ ਮੇਕਅਪ ਬੁਕਿੰਗ ਆਉਂਦੀ ਨਾ, ਸਭ ਤੋਂ ਪਹਿਲਾ ਕੁਐਸਚਨ ਹੁੰਦਾ ਹੈ ਪਲੀਜ਼ ਮੈਨੂੰ ਨਾ ਤੁਸੀਂ ਕੁਝ ਹੋਰ ਨਾ ਬਣਾਉਣਾ। And I believe onto this thing, when you are getting married, I don't want to camouflage you to somebody ਜਿੱਥੇ ਤੁਸੀਂ ਕਹੋ ਕਿ ਇਹ ਤੇ ਮੈਂ ਹਾਂ ਹੀ ਨਹੀਂ। I believe ਕਿ you yourself are so beautiful, it is just enhancing a little bit of you to giving that confidence and giving it that uniqueness to you at that point of time and making you confident is what matters for me। but ਮੈਂ ਦੇਖਿਆ ਆ ਜਾ ਕੇ ਤੁਸੀਂ ਜਦ ਇਹ ਕਰਦੇ ਹੋ ਨਾ, ਤੁਹਾਨੂੰ ਕਹਿੰਦੇ ਨੇ ਇਹ ਤੇ ਬਹੁਤ ਹੀ ਸਿੰਪਲ ਹੋ ਗਿਆ, ਤੇ ਤੁਸੀਂ ਆ ਜਾ ਕੇ ਉਹ ਚਾਹੁੰਦੇ camouflaging ਹੀ ਨੇ, but word ਆ ਜਾਂਦਾ ਹੈ natural makeup। I mean, lot of people call me and say, "Menu na nude makeup chahiye." I don't understand this thing, a definition of what is nude makeup. ਉਹਨਾਂ ਨੂੰ ਲੱਗਦਾ nude ਕਰ ਰਹੇ ਹਾਂ ਤੇ ਪੈਸੇ ਘੱਟ ਚਾਰਜ ਹੋਣਗੇ, ਜੇ ਜ਼ਿਆਦਾ glammed up word use ਕੀਤਾ ਤੇ ਪੈਸੇ ਜ਼ਿਆਦਾ ਚਾਰਜ ਹੋਣਗੇ। It doesn't work that way। Matching your foundation is the trickiest thing to do। Anybody can camouflage you। ਗੋਰਾ ਕਰਨਾ ਤੇ ਮਿੰਟ ਦਾ ਕੰਮ ਹੈਗਾ, ਜੇ dark foundation ਲੱਗੀ ਤੇ ਉਹ ਵੀ ਕਰਨਾ ਬਹੁਤ easy ਹੈਗਾ, but giving the exact color is something that makeup artist ਦੀ true ਜੋ quality ਹੈ ਉਹ ਤਦ ਨਜ਼ਰ ਆਉਂਦੀ ਹੈ when they can give you exactly what you want। but ਮੈਨੂੰ ਲੱਗਦਾ ਹੈ ਇੰਡਸਟਰੀ ਕਹਿੰਦੀ ਤੇ ਹੈ nude ਵਿੱਚ ਲੋਕੀ ਮੰਗਦੇ ਨੇ, but somewhere ਉਹ ਫਿਟ ਨਹੀਂ ਹੁੰਦਾ। they want to look like Alia Bhatt, they want to look like Kiara Advani, but ਉਹ ਤੁਸੀਂ ਦੇਖੋ ਕਿ ਤੁਸੀਂ ਪਿਕਚਰਸ ਤੁਹਾਡੇ ਤੱਕ ਕਿਸ ਤਰ੍ਹਾਂ ਆਉਂਦੀਆਂ ਹੋਣਗੀਆਂ ਜਾਂ ਉਹ ਖੁਦ ਕਿਸ ਤਰ੍ਹਾਂ ਦੇ ਆ, ਅਸੀਂ ਉਹਨਾਂ ਨੂੰ ਫੇਸ ਟੂ ਫੇਸ ਨਹੀਂ ਦੇਖਿਆ, ਬਟ ਇਹ ਹੈ ਕਿ ਸਾਰਿਆਂ ਦੀ ਸਕਿਨ ਟੋਨ ਡਿਫਰੈਂਟ ਹੈ, ਸਾਰਿਆਂ ਦੇ ਫੀਚਰਸ ਡਿਫਰੈਂਟ ਹੈ। ਸੋ ਮੈਂ ਜੇ ਕਹਾਂ ਕਿ ਮੈਂ ਅੱਜ ਐਸ਼ਵਰਿਆ ਰਾਏ ਬਣਨਾ ਨਹੀਂ ਬਣ ਸਕਦੀ, ਬਿਕਾਜ਼ ਆਈ ਵਿਲ ਬੀ ਅਰਸ਼ਦੀਪ, ਮੈਂ ਅਰਸ਼ਦੀਪ ਹੀ ਰਹਿਣਾ, ਬਟ ਇਹ ਹੈ ਕਿ ਮੇਰੇ ਫੀਚਰਸ ਨੂੰ ਤੁਸੀਂ ਕਿਵੇਂ ਵਧੀਆ ਕਰ ਸਕਦੇ ਉਹ ਤੁਹਾਡੇ ਹੱਥ 'ਚ। ਅੱਜ ਸਾਡੀ ਗੱਲ ਕਰਨ ਦਾ ਮਕਸਦ ਇਹ ਹੈ ਕਿ ਅਸੀਂ ਲੋਕਾਂ ਨੂੰ ਇਹ ਦੱਸੀਏ ਕਿ ਉਹ ਮੇਕਅਪ ਦੀ ਬੋਟਲ ਦੀ ਕੀਮਤ ਨਹੀਂ ਹੈਗੀ, ਕੀਮਤ ਹੈਗੀ ਇੱਕ ਆਰਟ ਦੀ, ਕਿ ਉਹ ਆਰਟਿਸਟ ਜਿਹੜਾ ਆ ਉਹ ਤੁਹਾਨੂੰ ਕਿਸ ਤਰ੍ਹਾਂ ਨਾਲ ਬਣਾ ਰਿਹਾ। ਇੱਕ ਪੇਂਟਰ ਨੂੰ ਲਾਈਏ ਕਿ ਜੇ ਉਹਨੇ ਬ੍ਰਸ਼ ਨਾਲ ਪੇਂਟ ਕੀਤਾ ਤੇ ਇੱਕ ਪੇਂਟਿੰਗ ਤੁਸੀਂ ਉਸੇ ਤਰ੍ਹਾਂ ਪ੍ਰਿੰਟ ਆਊਟ ਕਰ ਲਿਆ ਫੋਨ ਦੇ ਵਿੱਚੋਂ, ਦੇयर ਇਜ਼ ਅ ਡਿਫਰੈਂਟ ਥਿੰਗਸ। ਸੋ ਉਹ ਦੋ ਚੀਜ਼ਾਂ ਨੇ ਕਿ ਆਰਟਿਸਟ ਦਾ ਆਪਣਾ ਇੱਕ ਉਹ ਹੈ ਕਿ ਤਜਰਬਾ ਵੀ ਆ, ਉਹਦੀ ਪੜ੍ਹਾਈ ਵੀ ਆ, ਉਹਦਾ ਐਕਸਪੀਰੀਅੰਸ ਵੀ ਹੈ, ਨਾਲ ਇਹ ਨਾ ਸਮਝੋ ਕਿ ਉਹ ਮੇਕਅਪ ਵਾਲੀ ਹੈ ਕਿ ਉਹ ਥ੍ਰੈਡਿੰਗ ਵੀ ਕਰ ਦੇਗੀ, ਉਹ ਤੁਹਾਡੇ ਅਪਰ ਲਿਪਸ ਵੀ ਕਰ ਦੇਗੀ। I'll come on to this thing, ਕਿਉਂਕਿ ਮੈਂ ਵੀ ਜਿਵੇਂ ਜਾਂਦੀ ਆ ਮੇਕਅਪ ਕਰਨ ਵਾਸਤੇ ਤੇ ਕਈ ਵਾਰੀ ਜਿਵੇਂ ਲੋਕੀ ਹੁੰਦੇ ਨੇ ਜਿਵੇਂ ਜਿੱਥੇ 7-8 ਮੇਕਅਪ ਸਾਡੇ ਬੁੱਕ ਹੋਏ ਤੇ ਉੱਥੇ
ਪੈਸੇ ਤੇ ਖੈਰ ਜਦ ਬਲਕ ਵਿੱਚ ਮਿਲਦਾ ਹੈ ਤਾਂ ਯੂ ਡੋਂਟ ਚਾਰਜ ਦੈਟ ਮਚ ਬਿਕਾਜ਼ ਬਲਕ ਦਾ ਮਤਲਬ ਹੀ ਹੈ ਹੁੰਦਾ ਕਿ ਸਮਵੇਅਰ ਯੂ ਹੈਵ ਟੂ ਗਿਵ ਅ ਬੇਸਿਕ ਥਿੰਗਸ ਇਟ ਇਜ਼ ਬਟ ਜਦ ਤੁਸੀਂ ਤੇ ਬੁੱਕ ਕਰਨ ਵਾਲਾ ਉਹ ਤੇ ਬੇਸਿਕ ਪੇਮੈਂਟ ਤੇ ਬੁੱਕ ਕਰਦਾ ਹੈ ਪਰ ਜਦ ਤੁਹਾਡੇ ਰਿਲੇਟਿਵਸ ਹੋ ਗਏ ਜਾਂ ਤੁਹਾਡੇ ਗੈਸਟ ਹੋ ਗਏ ਉਹ ਜਦ ਕਰਾਉਂਦੇ ਨੇ ਉਹਨਾਂ ਦੀ ਐਕਸਪੈਕਟੇਸ਼ਨਸ ਟੋਟਲੀ ਦੇ ਕਮ ਅਪ ਵਿਦ ਦ ਪਿਕਚਰਸ ਵੀ ਵਾਂਟ ਲਾਈਕ ਦਿਸ ਇਹ ਸਟਾਈਲ ਚਾਹੀਦਾ ਇਹ ਚਾਹੀਦਾ then we say this doesn't come in the pricing tab that you've booked us for I mean ਉਹਨਾਂ ਨੂੰ ਨਾ ਉਹ ਚੀਜ਼ ਬੜੀ ਔਖੀ ਲੱਗਦੀ ਹੈ ਸਮਝਾਣੀ ਅਸੀਂ ਹੁਣ ਕਈ ਵਿੱਚ ਦਿੰਦੇ ਆ ਕਿ ਪੈਕੇजेस ਲੈਸ਼ਸ ਐਂਡ ਲੈਂਸਸ ਆਰ ਇਨਕਲੂਡਡ ਕਈਆਂ ਵਿੱਚ ਨਹੀਂ ਹੁੰਦਾ ਬਟ ਗੈਸਟ ਨੂੰ ਸਮਝਾਣਾ ਜਾਂ ਤਾਂ ਤੁਸੀਂ ਆਪ ਹੀ ਬੋਲੋ ਜੋ ਹੈਗੇ ਨੇ ਉਹ ਬੋਲਣਾ ਨਹੀਂ ਚਾਹਦੇ ਉਹ ਮੇਕਅਪ ਆਰਟਿਸਟ ਦੇ ਥਰੂ ਕਰਵਾਉਂਦੇ ਨੇ ਤੇ ਅਸੀਂ ਬੁਰੇ ਬਣ ਜਾਂਦੇ ਹਾਂ ਉਹਦੇ ਵਿੱਚ ਕਹਿ ਕੇ ਕਿ no we can't give you this one ਬਟ ਲੋਕਾਂ ਨੂੰ ਨਾ ਲੱਗਦਾ ਹੈ ਕਿ it's if we have booked somebody ਇਹਨਾਂ ਨੂੰ ਜੋ ਕਹਿਣਾ ਹੈ ਅਸੀਂ ਕਹਿ ਸਕਦੇ ਹਾਂ it is not that way makeup artist is not a person working in a salon ਉਹ expect ਕਰਦੇ ਤੁਸੀਂ eyebrows neat ਕਰ ਦਿਓ I mean ਅਗਰ ਅਸੀਂ ਨਹੀਂ ਬੋਲਾਂਗੇ ਅਸੀਂ ਨਹੀਂ don't even carry a thread I mean question is put up to us then there is one question ਜੋ ਬਹੁਤ ਜ਼ਿਆਦਾ frequently ਹੁੰਦਾ ਹੈ nail paint ਦਾ ਕਿ nail paint ਤੁਸੀਂ ਲਿਆਏ ਹੋ I mean I have my kit ਮੇਰੀ ਕਿੱਟ ਜੇ ਤੁਸੀਂ ਚੱਕੋਗੇ ਇਟਸ ਲਾਈਕ 20-25 kgs ਉਹਦੇ ਨਾਲ ਅਗਰ ਮੈਂ ਨੇਲ ਪੇਂਟ ਕਰਾਂਗੀ ਇਹ ਮੈਚਿੰਗ ਐਵਰੀਬਾਡੀਜ਼ ਆਊਟਫਿਟ where will I land up to ਲੋਕਾਂ ਨੂੰ ਇਹ ਸਮਝ ਨਹੀਂ ਆਉਂਦਾ ਲੋਕੀ ਕਹਿੰਦੇ ਮੇਕਅਪ ਆਰਟਿਸਟ ਉਹ ਤੁਹਾਡੇ ਕੋਲ ਨੇਲ ਪੇਂਟ ਵੀ ਨਹੀਂ ਹੈਗਾ I mean it is not one particular person I'm doing I don't even know what you are wearing ਉਹ ਚੀਜ਼ਾਂ ਨੂੰ ਨਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ ਉਸ ਟਾਈਮ ਤੇ ਫੇਸ ਕਰਨਾ ਸਮਝਾਉਣਾ ਬਿਕਾਜ਼ one person wants to be polite ਕਿ ਨਹੀਂ ਅਸੀਂ ਬਹੁਤ ਐਮਿਕੇਬਲੀ ਇਹਨੂੰ ਸਮਝਾਵਾਂਗੇ ਬਟ ਲੋਕਾਂ ਨੂੰ ਲੱਗਦਾ ਹੈ ਕਿ you are not a makeup artist if you're not doing all these things. They book you for hairs and makeup only but ਤੁਸੀਂ ਇੱਕ ਚੀਜ਼ ਹੋਰ ਨੋਟ ਕਰਿਓ ਕਿ ਜਦੋਂ ਇੱਕ ਮੇਕਅਪ ਆਰਟਿਸਟ ਜਾਂਦਾ and then can you pin my chunni can you pin my daughter's chunni so ਇਹ ਚੀਜ਼ਾਂ ਵੀ ਜਿਹੜੀਆਂ ਨੇ ਇਨਕਲੂਡ ਹਾਂ ਤੁਸੀਂ ਇਹ ਕਹਿ ਸਕਦੇ ਆ if you have time can you do that I can pay you extra so ਇਹ ਚੀਜ਼ ਕਹਿਣੀ ਨਹੀਂ ਕਿਸੇ ਨੇ ਬਟ ਇਹ ਕਿ ਆਰਟਿਸਟ ਦੀ ਰਿਸਪੌਂਸਿਬਿਲਿਟੀ ਸਮਝਦੇ ਆ ਕਿ ਉਹ ਆਵਾਜ਼ ਮਾਰ ਕੇ ਕਵੇ ਕਿ ਆਜੋ ਮੈਂ ਕਰ ਦਿੰਦੀ ਹਾਂ ਨਹੀਂ ਉਹ ਮੈਂ ਕਹਿੰਦੀ ਆ ਕਿ ਅੱਜ ਹੁਣ ਅਸੀਂ ਪੈਕੇਜ ਹੀ ਐਵੇਂ ਡਿਜ਼ਾਈਨ ਕਰਤੇ ਨੇ ਜਿੰਦੇ ਵਿੱਚ ਜਿਵੇਂ ਤੁਸੀਂ ਲੈਂਦੇ ਹੋ ਕਿ ਬਹੁਤ ਬੇਸਿਕ ਹੈਗਾ ਤੇ ਅਸੀਂ ਸਿਰਫ ਦਿੰਦੇ ਆ ਬੇਸਿਕ ਮੇਕਅਪ ਐਂਡ ਬੇਸਿਕ ਹੈਅਰ ਡੂ ਜਿੰਦੇ ਵਿੱਚ ਬਲੋ ਡਰਾਈ ਹੋ ਗਿਆ then we have kept a package like ਜਿੰਦੇ ਵਿੱਚ ਤੁਹਾਡਾ hair do ਹੈ ਤੁਹਾਡਾ HD makeup ਹੈਗਾ ਤੇ plus ਤੁਹਾਡੀ ਚੁੰਨੀ tying and all those things ਤਾਂ ਕਿ ਲੋਕਾਂ ਨੂੰ ਕੱਲ ਨੂੰ ਪ੍ਰੋਬਲਮ ਨਹੀਂ ਹੋਏ ਕਿ ਅਸੀਂ ਤੇ ਇਹ ਕਿਹਾ ਸੀ ਤੇ ਤੁਸੀਂ ਇਹ ਨਹੀਂ ਕਰ ਰਹੇ ਹੋ so we have made packages like that so that it's easy on the public also to understand what they want but ਫਿਰ ਵੀ ਲੋਕਾਂ ਨੂੰ ਇੱਕ ਐਕਸਪੈਕਟੇਸ਼ਨ ਰਹਿੰਦੀ ਹੈ ਮਤਲਬ ਐਕਸਟਰਾ ਇਹ ਕਰ ਦਿਓ ਉਹ ਕਰ ਦਿਓ ਜਿਵੇਂ ਕੋਈ ਵੇਲਾ ਖੜਾ ਨਾ ਕੋਈ ਕਿਸੇ ਨੇ ਨਹੀਂ ਵੀ ਕਰਾਉਣਾ ਹੋਏਗਾ ਨਾ ਮੇਕ just ਮੈਨੂੰ ਨਾ ਸਿਰਫ ਤੁਸੀਂ ਆਈਜ਼ ਦਾ ਕਰ ਦਿਓ ਬਾਕੀ ਮੈਂ ਖੁਦ ਕਰ ਲਾਂਗੀ I mean it takes a lot of things to get into for the eyes although ਕਿਉਂਕਿ ਬੇਸ ਨਹੀਂ ਹੋਇਆ ਹੋਏਗਾ ਤੁਹਾਡੀ ਆਈਜ਼ ਉੱਤੇ ਉੱਠਣਗੀਆਂ ਹੀ so lot of thing has to go under the ਉੱਪਰ ਉਹੀ ਚੀਜ਼ ਹੈ ਕਿ ਸਮਝਾਉਣਾ ਬਹੁਤ ਔਖਾ ਕਈ ਵਾਰੀ ਹੋ ਜਾਂਦਾ but it's your job there are educated people as well so ਕਈ ਲੋਕ ਬਹੁਤ ਹੈ ਕਿ ਕਈਆਂ ਨੂੰ ਤੁਸੀਂ ਬਹੁਤ ਯਾਦ ਰੱਖਦੇ ਆ ਮੈਮਰੀਜ਼ ਵਿੱਚ ਰੱਖਦੇ ਆ because sometimes they offer you tips ਔਰ ਉਹ ਤੁਹਾਨੂੰ ਮੈਸੇਜ ਕਰਦੇ ਆ ਬੈਕ ਵੀ ਉਹ ਤੁਸੀਂ ਮੇਰਾ ਇਵੈਂਟ ਬਹੁਤ ਵਧੀਆ ਬਣਾ ਦਿੱਤਾ ਤੁਸੀਂ ਤੁਹਾਡੇ ਮੇਕਅਪ ਕਰਕੇ ਮੈਨੂੰ ਕੰਪਲੀਮੈਂਟਸ ਬਹੁਤ ਮਿਲੇ ਹੈਗੇ ਸੋ ਉਸ ਤਰ੍ਹਾਂ ਦੇ ਤੁਹਾਡੇ ਕਲਾਇੰਟ ਜਿਹੜੇ ਤੁਹਾਨੂੰ ਯਾਦ ਵੀ ਰਹਿੰਦੇ ਉਹ ਬਹੁਤ ਰਹਿੰਦੇ ਨੇ ਮਤਲਬ ਹਰ ਫੀਲਡ 'ਚ ਮੈਂ ਕਹਾਂਗੀ ਇਹ ਨਹੀਂ ਜਿਵੇਂ ਮੈਂ ਟਰੈਵਲ ਵਿੱਚ ਵੀ ਸੀ ਕਿਸੇ ਦੀ ਜਰਨੀ ਅੱਛੀ ਰਹੀ ਤੇ ਇੱਕ ਕੰਪਲੀਮੈਂਟ ਜ਼ਰੂਰ ਆਉਂਦਾ ਸੀ ਉਹ ਯੂ ਮੇਡ ਅਸ smooth sail through our journey or also ਤੇ ਐਵੇਂ ਮੇਕਅਪ ਦਾ ਹੈਗਾ ਮੈਂ ਬੋਲਾਂਗੀ ਜਿੱਥੇ ਉਹੀ ਮੈਂ ਕਹਿੰਦੀ ਹਾਂ ਨਾ ਜਦ ਬ੍ਰਾਈਟ ਦੀ ਸਮਾਈਲ ਆ ਜਾਂਦੀ ਨਾ ਉੱਥੇ ਸਮਝ ਆ ਜਾਂਦਾ ਹੈ ਕਿ now the things will be ਕਿਉਂਕਿ ਇੱਕ ਚੀਜ਼ ਤਾਂ ਮੈਂ ਦੇਖਿਆ ਅਗਰ ਤੁਹਾਡੇ ਸਮਾਈਲ ਨਹੀਂ ਆਉਂਦੀ ਨਾ ਤੁਸੀਂ ਪੂਰੀ ਪਿਕਚਰਸ ਵਿੱਚ ਐਵੇਂ ਰਹੋਗੇ ਪੂਰੇ ਫੰਕਸ਼ਨ ਵਿੱਚ ਕਿਧਰੇ ਨਾ ਕਿਧਰੇ ਉਹ ਜੋ ਤੁਹਾਡੇ ਦਿਮਾਗ 'ਚ ਉਹ ਜੋ ਤੁਹਾਡੇ ਬੈਕ ਆਫ ਦ ਕੌਨਸ਼ੀਅਸ ਮਾਈਂਡ 'ਚ ਚੱਲਦਾ ਰਹਿੰਦਾ ਨਾ ਨਹੀਂ ਕੁਝ ਠੀਕ ਨਹੀਂ ਹੈ ਸਾਨੂੰ ਵੀ ਹੁੰਦਾ ਹੈ ਨਹੀਂ ਮੈਂ ਕਹਾਂਗੀ ਮੈਨੂੰ ਪਤਾ ਹੈ ਅੱਜ ਮੇਰਾ ਜ਼ਿਆਦਾ ਹੈ ਹੋ ਗਿਆ ਹੈ ਜਾਂ ਲਾਈਨਰ ਨਹੀਂ ਠੀਕ ਤੇ ਬੈਕ ਆਫ ਦ ਮਾਈਂਡ ਉਹ ਰਨ ਕਰਦਾ ਰਹਿੰਦਾ ਔਰ ਤੁਸੀਂ ਜਿੰਨਾ ਮਰਜ਼ੀ ਇੱਕ ਨੋਰਮਲ ਫੀਲ ਕਰਨ ਦੀ ਕੋਸ਼ਿਸ਼ ਕਰੋ ਨਹੀਂ ਕਰੋਗੇ ਤੇ ਉਹ ਚੀਜ਼ ਤੁਹਾਨੂੰ ਬਿਫੋਰ ਯੂ ਸਟੈਪ ਇਨਟੂ ਯੋਰ ਮੇਨ ਥਿੰਗ ਆਈ ਵੁੱਡ ਸੇ ਅ ਵੈਡਿੰਗ ਏਰੀਆ ਔਰ ਐਨੀ ਪਲੇਸ ਉਹ ਤੁਹਾਡੀ ਨਾ ਇੱਕ ਸਮਾਈਲ ਤੋਂ ਇੱਕ ਉਹ ਜੋ ਕੰਪਲੀਮੈਂਟ ਇੱਕ ਜੋ ਆ ਜਾਂਦਾ ਤੁਹਾਨੂੰ ਉਸ ਤੋਂ ਸਮਝ ਆ ਜਾਂਦਾ ਨੋ
now I've done a good job with her ਬਿਲਕੁਲ ਤੇ ਉਹ ਬਹੁਤ ਕਈ ਲੋਕ ਤੇ ਬਹੁਤ ਜ਼ਿਆਦਾ ਯਾਦ ਕਰਦੇ ਇੱਕ ਮੈਨੂੰ ਯਾਦ ਹੈ ਹਾਲੇ ਤੱਕ ਮੈਂ ਨਹੀਂ ਭੁੱਲ ਸਕਦੀ ਉਹਨਾਂ ਨੂੰ she gifted me something with the god the ਉਹਨਾਂ ਦੇ ਪਿਕਚਰ ਸੀ with the silver onto it ਤੇ ਉਹਨਾਂ ਨੇ ਮੈਨੂੰ ਇੱਕ ਬੜਾ ਪਿਆਰਾ ਜਿਹਾ ਗਿਫਟ ਕੀਤਾ ਸਪੈਸ਼ਲੀ ਘਰ ਬੁਲਾ ਕੇ that I want to thank you there were like 60 people we did in our family and plus there was like me doing herself and her daughter who came from US ਤੇ ਬਹੁਤ ਖੁਸ਼ ਹੋਏ ਸੀ ਅੱਗੇ ਉਹਨਾਂ ਨੇ ਕਿਹਾ ਕਿ ਮੇਰੀ ਡਾਟਰ ਦਾ ਵੀ ਆਏਗਾ ਤੇ I'll choose you over anybody else ਤੇ ਮਤਲਬ ਉਹ ਚੀਜ਼ਾਂ ਯਾਦ ਰਹਿੰਦੀਆਂ ਨੇ ਉਹਨਾਂ ਦੇ ਛੋਟੇ ਛੋਟੇ ਜੈਸਚਰਸ ਇੱਕ ਥੈਂਕ ਯੂ ਦਾ ਇੱਕ ਮੈਸੇਜ ਹੀ ਆ ਜਾਣਾ oh the I really love the way you did it everybody complimented it that makes your day and life I would say believe it or not ਬਹੁਤ ਸਾਰੇ ਲੋਕ ਨੈਗੇਟਿਵ ਹੁੰਦੇ ਆ ਬਹੁਤ ਸਾਰੇ ਲੋਕ ਕਹਿੰਦੇ ਆ ਮੇਕਅਪ ਨਹੀਂ ਹੋਣਾ ਚਾਹੀਦਾ ਦਿਸ ਐਂਡ ਦੈਟ ਜਿਵੇਂ ਮੈਂ ਸਟਾਰਟਿੰਗ ਦੇ ਵਿੱਚ ਵੀ ਕਿਹਾ ਬਟ ਇਹ ਹੈ ਕਿ ਜਿੱਦਣ ਤੁਸੀਂ ਇੱਕ ਵਧੀਆ ਆਊਟਫਿਟ ਪਾਇਆ ਹੋਵੇ ਜਿੱਦਣ ਤੁਸੀਂ ਵਧੀਆ ਮੇਕਅਪ ਕੈਰੀ ਕੀਤਾ ਹੋਵੇ ਉਦੋਂ ਤੁਹਾਡਾ ਕੌਨਫੀਡੈਂਸ ਵੀ ਵੱਧ ਜਾਂਦਾ that is true ਤੁਹਾਡਾ ਕੌਨਫੀਡੈਂਸ 100% ਵੱਧ ਜਾਂਦਾ ਐਂਡ ਜਦੋਂ ਤੁਸੀਂ ਕਿਸੇ ਨਾਲ ਗੱਲ ਕਰਦੇ ਆ ਤੇ ਤੁਹਾਨੂੰ ਵੀ ਪਤਾ ਹੁੰਦਾ ਟੁਡੇ ਆਈ ਲੁੱਕ ਗੁੱਡ ਆਈ ਐਮ ਕੌਨਫੀਡੈਂਟ ਤੇ ਮੇਰੇ ਕੋਲੇ ਕੋਈ ਚੀਜ਼ ਹੈਗੀ ਹੈ ਗੱਲ ਕਰਨ ਦੇ ਲਈ ਸੋ ਇਹ ਮੇਕਅਪ ਦੀ ਇੱਕ ਸਕਦੇ ਪਾਵਰ ਹੈ ਬਿਲਕੁਲ ਹੈਗੀ ਮੈਂ ਤੁਹਾਨੂੰ ਉਹੀ ਦੱਸ ਰਹੀ ਹਾਂ ਮੇਰੀ ਫਰੈਂਡਸ ਦਾ ਜਿਵੇਂ ਕਾਲ ਆਉਂਦਾ ਹੈ she is not well or she is not in a good mood ਮੇਰਾ ਇੱਕੋ ਹੀ ਕੁਐਸਚਨ ਹੈ ਤਿਆਰ ਹੋ ਤੂੰ ਤਿਆਰ ਹੋ ਜਾ ਲਿਪਸਟਿਕ ਲਾ ਲੈ ਕਾਜਲ ਲਾ ਜੋ ਵੀ ਤੂੰ ਲਾਣਾ ਲਾ ਰੈਡੀ ਹੋ ਥੋੜਾ ਜਿਹਾ ਆਪਣੇ ਆਪ ਨੂੰ ਟੇਕ ਅਪ ਕਰਨ ਲੈਟਸ ਗੋ ਐਂਡ ਯੂ ਸੀ ਦ ਚੇਂਜ ਇਨ ਦ ਪਰਸਨ ਮੈਂ ਕਦੀ ਜਿਵੇਂ ਬਹੁਤ ਲੋ ਹੋ ਰਹੀ ਹੁੰਦੀ ਹੈ ਨਾ ਨਾਓ ਆਈਵ ਬੀਨ ਟੂ ਅ ਨਿਊ ਪਲੇਸ ਆਈ ਵੁੱਡ ਸੇ ਤੇ ਮੈਂ ਜਦ ਰੀਸੈਂਟਲੀ ਸ਼ਿਫਟ ਹੋਈ ਸੀ ਇਟ ਵਾਜ਼ਨਟ ਈਜ਼ੀ ਫॉर मी ਟੂ ਟੇਕ ਦਿਸ ਇਨ ਅ ਗੁੱਡ ਸਟ੍ਰਾਈਡ ਆਈ ਵੁੱਡ ਸੇ ਆਈ ਹੈਵ ਬੀਨ ਟੂ ਮਾਈ ਫੇਜ਼ਸ ਟੂ ਫਿਰ ਮੈਨੂੰ ਇਹ ਹੁੰਦਾ ਸੀ ਨਹੀਂ ਯਾਰ ਸਾਰੇ ਕਹਿੰਦੇ ਇੱਥੇ ਤੇ ਸਿਰਫ ਸਭ ਨਾ ਉਹ ਟਰੈਕਸ ਪਾਉਂਦੇ ਨੇ ਇੱਥੇ ਫੈਸ਼ਨ ਜ਼ਿਆਦਾ ਨਹੀਂ but I said no I will change myself what makes me confident what makes me have that power of me that I am me ਉਹ ਮੈਂ ਕਰਾਂਗੀ ਤੇ ਮੈਂ ਤਿਆਰ ਹੋ ਕੇ ਆਪਣੀ ਫੋਟੋ ਸ਼ੂਟ ਖੁਦ ਹੀ ਕਰ ਲੈਣੀ ਕਿ to make that positivity in you it gives you a lot of confidence it gives you positivity in life I mean it is not something ki loki kende makeup karke rendi hai kende it is what you want to be it is just giving me that power of me and me being confident and I like myself that way I don't feel there is any harm doing that ਤੁਹਾਨੂੰ ਜੋ ਚੀਜ਼ ਖੁਸ਼ ਰੱਖਦੀ ਹੈ ਚੰਗਾ ਰੱਖਦੀ ਹੈ and you can do because ਇਹ ਤੁਹਾਡਾ ਇਹ ਵੀ ਹੈ ਕਿ if ਤੁਸੀਂ ਹੁਣ ਇੱਥੇ ਮੂਵ ਹੋਏ ਆ ਇੱਥੇ environment different ਹੈ you have to start from zero but ਇਹ ਹੈ ਕਿ ਤੁਸੀਂ ਹੌਲੀ ਹੌਲੀ grab ਜਿਹੜਾ ਉਹ ਕਰ ਰਹੇ ਹੈਗੇ ਆ ਕਿਉਂਕਿ gradually ਤੁਸੀਂ ਹੌਲੀ ਹੌਲੀ ਇੱਕ ਟੀਮ ਬਿਲਡ ਕਰ ਰਹੇ ਆ ਇੱਕ ਕਨੈਕਸ਼ਨਸ ਬਿਲਡ ਕਰ ਰਹੇ ਹੈਗੇ ਆ ਬਟ ਫਿਰ ਵੀ ਇਸ ਇੱਥੇ ਆ ਕੇ ਤੁਹਾਨੂੰ ਫਿਰ ਸਟਰਗਲਸ ਉਹ ਜਿਹੜੀਆਂ ਪੁਰਾਣੀਆਂ ਕੀਤੀਆਂ ਸੀਗੀਆਂ ਉਹ ਇੱਥੇ ਫੇਰ ਸ਼ੁਰੂ ਕਰਨੀਆਂ ਪੈਣਗੀਆਂ ਬਟ ਇਹ ਨਹੀਂ ਕਿ ਇੱਕ ਮੇਕਅਪ ਆਰਟਿਸਟ ਨੇ ਮੇਕਅਪ ਸਿੱਖ ਲਿਆ ਹੁਣ ਤੁਸੀਂ ਲੰਡਨ ਜਾ ਕੇ ਮੇਕਅਪ ਸਿੱਖਿਆ ਤੇ ਉਹੀ ਸਿੱਖਿਆ ਹੋਇਆ देयर आर ਟੈਕਨੀਕਸ ਜਿਹੜੀਆਂ ਹਰ ਰੋਜ਼ ਬਦਲਦੀਆਂ ਅੱਜ ਦੇ ਜ਼ਮਾਨੇ ਦੇ ਐਂਡ ਹਾਊ ਯੂ ਜਦੋਂ ਤੁਸੀਂ ਇਹ ਦੇਖਦੇ ਆ ਕਿਵੇਂ ਉਹਦੇ ਨਾਲ ਕੰਟੈਕਟ ਕਰਦੇ ਆ ਕਿਵੇਂ ਸਿੱਖਦੇ ਆ ਕਿਵੇਂ ਲਰਨ ਕਰਦੇ ਆ ਐਵਰੀਡੇ See, it is basically, I would say that again, this medium has really helped us across to be abreast with the things जो तुहाड़ी चल रही हैं latest. अगर मैं बोला जो मैं लंदन च सीखा सी मैं इंडिया च कर दी शायद वो नहीं चलता क्योंकि उत्थे बहुत natural और simple way of doing things है उत्थे mature I would say like 50-55 दे उत्थे तो they don't even use the colors. There's like just browns they shimmers nahi karna kuch nahi if I use that technique it is like you have to be abreast with the techniques you have to learn where you're working for and what people you're working for jiਵੇਂ ਤੁਸੀਂ ਮੈਂ ਇੰਡੀਆ ਦੀ ਕਲਾਇੰਟੇਲ ਕਾ ਦਿੱਲੀ ਦੀ ਇੱਕ ਅਲੱਗ ਕਲਾਇੰਟੇਲ ਹੈ ਉਹਦੇ ਵਿੱਚ ਹੀ ਏਰੀਆਜ਼ ਨੇ ਵੈਸਟ ਨਾਰਥ ਸਾਊਥ ਸਭ ਦਾ ਇੱਕ ਮੇਕਅਪ ਦਾ ਸਟਾਈਲ ਡਿਫਰੈਂਟ ਹੈਗਾ ਯੂ ਕਾਂਟ ਟੇਸਟ ਡਿਫਰੈਂਟ ਹੈਗਾ ਯੂ ਕਾਂਟ ਮੈਚ ਅਪ ਵਿਦ ਐਵਰੀਥਿੰਗ ਤੁਹਾਨੂੰ ਆਪਣੇ ਆਪ ਨੂੰ ਇੰਨਾ ਅਬਰੈਸਟ ਰੱਖਣਾ ਹੈ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਇਸ ਏਰੀਆ ਵਿੱਚ ਇਹ ਵਾਲਾ ਮੇਕਅਪ ਨਹੀਂ ਚਾਹੀਦਾ ਕਿੱਥੇ ਬਹੁਤ ਲਾਊਡ ਚੱਲਦਾ ਹੈ ਕਿੱਥੇ ਬਹੁਤ ਸਟਲ ਚੱਲਦਾ ਹੈ ਜਿੱਥੇ ਵਰਕਿੰਗ ਕਲਾਸ ਜ਼ਿਆਦਾ ਹੋਏਗੀ ਜੋ ਜਿਵੇਂ MNCs ਵਗੈਰਾ ਵਿੱਚ ਨੇ ਦੇ ਕਾਂਟ ਟੇਕ that loud one but ਜੋ families oriented ਨੇ ਜੋ business class ਵਗੈਰਾ I'm not saying it for that sake just for it the area wise it really matters तो ਤੁਹਾਨੂੰ ਉਹ ਚੀਜ਼ ਦੀ knowledge ਹੋਣੀ ਬਹੁਤ ਜ਼ਰੂਰੀ ਹੈ ਤੁਸੀਂ ਕਿਹੜੇ ਕਲਾਇੰਟ ਤੋਂ ਕਿਹੜੀ ਏਰੀਆ ਵਿੱਚ ਜਾ ਕੇ ਕਰ ਰਹੇ ਹੋ ਪਲੱਸ ਜਦ ਤੁਸੀਂ ਮੇਕਅਪ ਬੁੱਕ ਕਰਦੇ ਹੋ ਇੱਕ ਕਲਾਇੰਟ ਨਾਲ ਮੇਰਾ ਜੋ ਇੱਕ ਨੇਚਰ ਹੈਗਾ ਮੈਂ ਇੱਕ ਕਲਾਇੰਟ ਨਾਲ ਰਿਲੇਸ਼ਨ ਡਿਵੈਲਪ ਕਰਨੀ ਹੈ ਮੇਰਾ ਇਹ ਨਹੀਂ ਹੁੰਦਾ ਕਿਸੇ ਨੇ ਮੈਨੂੰ ਬੁੱਕ ਕੀਤਾ ਤੇ we will meet the last day no the conversation start the day we meet and it lasts till the time we have done the things for them ਤੇ ਮੇਰੀ ਉਹਨਾਂ ਨਾਲ constant ਰਹਿੰਦੀ ਹੈ how you carry yourself ਉਹਨਾਂ ਦੀ ਪਿਕਚਰਸ ਆਉਂਦੀਆਂ ਨੇ ਬਾਲਾਂ ਨੂੰ ਕਿਵੇਂ ਕਰਦੇ ਹੋ ਕਿਹੜਾ ਕਲਰ ਉਹਨਾਂ ਨੂੰ ਜ਼ਿਆਦਾ
ਚਾਹੀਦਾ ਹੈ ਜਾਂ ਕਿਹੜਾ ਸੂਟ ਕਰਦਾ ਹੈ ਉਹਨਾਂ ਦੇ, they can carry dark or they want light or they are on the pink tones or they are on the brown tones, lot of things goes on. Plus jad bride da mere naal hunda hai, it's just not just the makeup we do, we have to go through, because kehinde ne na canvas te easy hunda hai paint karna, जिन्ना मर्जी तुसी product ला दोगे you can hide on the things, but जे एक canvas एक smooth canvas होए ਉਹਨੂੰ build ਕਰਨ ਵਾਸਤੇ ਇੱਕ prep ਚੱਲਦਾ ਹੈ ਪਹਿਲੇ ਤੁਹਾਨੂੰ ਕਰਨ ਵਾਸਤੇ, ਤੇ ਉਹ ਮੇਰੇ ਨਾਲ ਬਹੁਤ ਹੁੰਦਾ ਹੈ ਕਿ ਪਹਿਲੇ ਮੈਂ ਉਹਨਾਂ ਨੂੰ ਕਿਵੇਂ ਇੱਕ ਰਜੀਮ ਫੋਲੋ ਕਰਾਵਾਂ, ਤੇ that journey goes on with me. It is not just that ਕਿ ਬਸ ਬੁੱਕ ਕੀਤਾ ਪੈਸੇ ਲਿੱਤੇ ਤੇ ਹੋ ਗਿਆ ਕੰਮ, ਲਾਸਟ ਡੇ ਆਪਾਂ ਮਿਲ ਰਹੇ, ਨਹੀਂ। ਤਦੀ ਮੈਂ ਕਹਿ ਰਹੀ ਹਾਂ I believe in making a relation with a person rather than doing just work for a heck of work. ਮੈਨੂੰ ਪਿਆਰ ਹੈ ਇਸ ਚੀਜ਼ ਨਾਲ, but ਉਹ ਪਿਆਰ ਮੈਨੂੰ ਇੰਨਾ ਲਿਆਂਦਾ ਹੈ ਕਿ ਮੈਨੂੰ ਇੱਕ ਰਿਲੇਸ਼ਨ ਬਿਲਡ ਕਰਾਉਂਦਾ ਹੈ ਮੇਰੇ ਕਲਾਇੰਟ ਨਾਲ। ਮੇਕਅਪ ਇਸ ਤਰ੍ਹਾਂ ਦੀ ਚੀਜ਼ ਹੈ ਜੀ, ਤੁਹਾਨੂੰ ਬਹੁਤ ਹੀ ਜ਼ਿਆਦਾ ਜਿਹੜਾ ਉਹ ਫੀਲ ਕਰਵਾਉਂਦੀ ਹੈ ਕਿ ਮੈਂਟਲੀ ਵੀ ਤੁਸੀਂ ਜਿਹੜਾ ਨਾ ਹੌਲੇ ਜਿਹੇ ਹੋ ਜਾਂਦੇ ਆ, ਕਿ ਜੇ ਤੁਹਾਡੀ ਕੋਈ ਕੁਝ ਚੱਲ ਵੀ ਰਿਹਾ ਹੁੰਦਾ ਨਾ ਬੈਕ ਐਂਡ ਤੇ ਤੁਸੀਂ ਇੰਨਾ ਖੋ ਜਾਂਦੇ ਆ ਮੇਕਅਪ ਕਰਨ ਚ, ਤੁਹਾਨੂੰ ਆਸੇ ਪਾਸੇ ਦੀ ਚੀਜ਼ਾਂ ਜਿਹੜੀਆਂ ਨੇ ਯਾਦ ਨਹੀਂ ਰਹਿੰਦੀਆਂ। ਪਰ ਇੱਕ ਗੱਲ ਹੋਰ ਨਵਨੀਤ ਜੀ ਮੈਨੂੰ ਦੱਸੋ ਕਿ ਮੇਰੀ ਇੱਕ ਦਿਨ ਪਹਿਲਾਂ ਵੀ ਮੇਕਅਪ ਆਰਟਿਸਟ ਦੇ ਨਾਲ ਗੱਲ ਹੋ ਰਹੀ ਸੀਗੀ, ਉਹ ਕਹਿੰਦੇ ਕਿ ਬ੍ਰਾਈਡਲ ਟ੍ਰਾਇਲਸ ਜਿਹੜੇ ਨੇ ਉਹ ਹੁਣ ਅੱਜ ਕੱਲ ਬਹੁਤ ਹੋਣ ਲੱਗ ਗਿਆ, ਕਿ ਬ੍ਰਾਈਡ ਆਪਣਾ ਜੋ ਉਹਨੇ ਬ੍ਰਾਈਡਲ ਜਿਸ ਦਿਨ ਉਹਦਾ ਵਿਆਹ ਹੁੰਦਾ ਉਸ ਦਿਨ ਉਹਨੇ ਪਾਉਣਾ, ਉਹ ਇੱਕ ਦਿਨ ਪਹਿਲਾਂ ਜਾਂ ਇੱਕ ਹਫਤਾ ਪਹਿਲਾਂ ਆਉਂਦੇ ਆ, ਟ੍ਰਾਇਲ ਲੈ ਕੇ ਜਾਂਦੇ ਆ, ਪੂਰਾ ਸੇਮ ਮੇਕਅਪ ਹੀ ਫਿਰ ਉਹਨਾਂ ਨੂੰ ਦੁਬਾਰਾ ਚਾਹੀਦਾ ਹੁੰਦਾ, ਐਂਡ ਸਮਟਾਈਮਸ ਦੇ ਡੋਨਟ ਵਾਂਟ ਟੂ ਪੇ ਫॉर दैट। that is a big problem I would say, because then ਉਹ ਸਾਡੇ efforts ਵੀ ਨਹੀਂ ਲੱਗਦੇ I would say, ਕਿਉਂਕਿ ਇੱਕ ਜੋ ਡਰੈਸ ਦੇ ਨਾਲ, ਇੱਕ ਜੋ ਅਸੈਸਰੀਜ਼ ਦੇ ਨਾਲ, ਇੱਕ ਜੋ ਨੂਰ, ਇੱਕ ਜੋ ਡਿਫਰੈਂਟ ਚੀਜ਼ ਹੁੰਦੀ ਹੈ, ਉਹ ਤੁਸੀਂ ਪ੍ਰੀ ਵੈਟ ਨਹੀਂ ਕਰ ਸਕਦੇ, ਕਿਉਂਕਿ ਕਦੀ ਤੁਸੀਂ ਜਿਵੇਂ ਹੁਣੇ ਫੇਸ਼ੀਅਲ ਤੁਸੀਂ 2 ਦਿਨ ਬਾਅਦ ਕਰਾਉਣਾ ਹੈ, ਤੁਸੀਂ ਲੈ ਇੱਕ ਹਫਤਾ ਪਹਿਲੇ ਰਹੇ ਹੋ, ਸੋ ਇਟ ਵਿਲ ਬੀ ਟੋਟਲੀ ਡਿਫਰੈਂਟ। ਹੁਣ ਤੁਹਾਨੂੰ ਫੇਸ਼ੀਅਲ ਸੂਟ ਕਰਦਾ ਹੈ ਨਹੀਂ ਕਰਦਾ, ਉਹ ਕਨਸੈਪਟ ਤੇ ਵੀ ਹੈਗਾ, ਤੇ ਲੋਕੀ ਚਾਹੁੰਦੇ ਨੇ ਸਭ ਕੁਝ ਤੁਸੀਂ ਫ੍ਰੀ ਚ, ਉਹ ਜੋ 2 ਘੰਟੇ 3 ਘੰਟੇ ਤੁਸੀਂ ਦੇ ਰਹੇ ਹੋ, ਜਿੰਦੇ ਤੁਸੀਂ ਇੱਕ ਅਮਾਊਂਟ ਚਾਰਜ ਕਰਦੇ ਹੋ ਫ੍ਰੀ ਆਫ ਕਾਸਟ, ਉਹ ਤੁਹਾਡੇ ਆਪ ਹੀ ਐਫਰਟਸ ਨਹੀਂ ਆਉਣਗੇ, ਬਿਕਾਜ਼ ਯੂ ਵਿਲ ਜਸਟ ਵਾਂਟ ਟੂ ਡੂ ਇਟ ਟੂ ਸ਼ੋ ਅ ਫੇਸ, ਉਹ ਤੁਸੀਂ ਉਹ ਐਫਰਟਸ ਨਹੀਂ ਦੋਗੇ, ਤੁਸੀਂ ਇੱਕ ਲੇਅਰ ਕਰੋਗੇ, ਜਾਂ ਜਿਵੇਂ ਵੀ ਮੈਂ ਕਹਿੰਦੀ ਹਾਂ ਲੋਕੀ ਕਹਿੰਦੇ ਨੇ ਇੱਕ ਲੇਅਰ ਕਰਤਾ ਜਾਂ 2 ਲੇਅਰ ਕਰਤੇ, ਤੁਸੀਂ ਪ੍ਰੋਡਕਟਸ ਵੀ ਉਹ ਯੂਜ਼ ਕਰੋਗੇ, ਬਿਕਾਜ਼ ਯੂ ਨੋ ਯੂ ਕਾਂਟ ਯੂਜ਼ ਦ ਐਕਸਪੈਂਸਿਵ ਵਨਸ ਔਨ ਕ੍ਰੀਏਟਿੰਗ ਦੋਜ਼। ਜੋ ਇਫੈਕਟ ਔਰ ਇੰਪੈਕਟ ਆਉਂਦਾ ਹੈ ਵੈਡਿੰਗ ਡੇ ਦਾ, I don't know, I'm not saying for everybody, but I am one person who would want कि मेरा जब कम इन्ना बोल रहा है, I wouldn't want to give the trial for that, ਤੇ ਉਹ ਟ੍ਰਾਇਲ ਦੇ ਜਾਂ ਤੇ ਪੈਸੇ ਉਹਨੇ ਕੋ ਚਾਰਜ ਵੀ ਤੁਸੀਂ ਦੇ ਰਹੇ ਹੋ, ਫਿਰ ਤੇ I will put my efforts and hearts into this thing ਕਿ ਫਿਰ ਤੁਹਾਨੂੰ ਚਾਹੀਦਾ ਵੀ 15 ਮਿੰਟ ਚ ਉਹ ਲੁੱਕ ਹੈਗੀ ਹੈ, ਉਹ ਤੁਸੀਂ ਨਹੀਂ ਕਰ ਸਕਦੇ ਜੋ ਤੁਸੀਂ ਇੱਕ ਵੈਡਿੰਗ ਵਾਲੇ ਡੇ ਵਾਸਤੇ ਕਰ ਰਹੇ ਹੋ। ਤਾਂ ਇਟ ਟੇਕਸ ਲੋਟ ਆਫ ਥਿੰਗਸ, ਅੰਡਰਸਟੈਂਡਿੰਗ ਅ ਕਲਾਇੰਟ ਆਲਸੋ, ਕਿ ਤੁਸੀਂ ਮੇਕਅਪ ਆਰਟਿਸਟ ਨੂੰ ਪਹਿਲੇ ਤੇ ਜੱਜ ਕਰ ਰਹੇ ਹੋ, you're not trusting that person. If you're trusting that person, so let that person understand you, to have you in her hands. She will also not play around with you, ਕਿਉਂਕਿ ਉਹਨੂੰ ਪਤਾ ਹੈ ਕਿ ਤੁਸੀਂ ਕਿਹੜੇ ਡ੍ਰੀਮਸ ਨੂੰ ਉਹਨੇ ਤੁਹਾਡੇ ਫੁੱਲਫਿਲ ਕਰਨਾ ਹੈ ਉਸ ਟਾਈਮ ਵਾਸਤੇ। ਤੇ ਇਹ ਚੀਜ਼ਾਂ ਨੂੰ ਬਹੁਤ ਲੋਕਾਂ ਨੂੰ ਸੋਚਣਾ ਚਾਹੀਦਾ ਬਿਫੋਰ ਟੇਕਿੰਗ ਅ ਟ੍ਰਾਇਲ, ਈਵਨ ਇਫ ਯੂ ਕੈਨ ਪੇ ਦੈਟ ਮਚ ਇਟਸ ਓਕੇ ਫॉर ਅ ਪਰਸਨ ਟੂ ਗਿਵ ਇਟ, ਜੇ ਤੁਸੀਂ ਨਹੀਂ ਪੇ ਕਰੇ ਤਾਂ ਸੇਮ ਰਿਜ਼ਲਟਸ ਤੁਸੀਂ ਨਹੀਂ ਮਿਲ ਪਾएंगे। ਬਿਲਕੁਲ ਜੀ, देयर आर ਮੈਨੀ ਸਟੋਰੀਜ਼ ਆਪਾਂ ਡਿਸਕਸ ਕਰ ਸਕਦੇ ਹਾਂ ਇਸ ਵੇਲੇ ਬੈਠ ਕੇ, ਬਟ ਆਪਾਂ ਉਹ ਸਟੋਰੀਜ਼ ਨੂੰ ਕਿਤੇ ਹੋਰ ਜਿਹੜਾ ਡਿਸਕਸ ਕਰਾਂਗੇ। ਬਟ ਇਹ ਹੈ ਕਿ ਜ਼ਰੂਰ ਦੱਸੋ ਕਿ ਜੇ ਕਿਸੇ ਨੇ ਇੱਕ ਬ੍ਰਾਈਡਲ ਮੇਕਅਪ ਬੁੱਕ ਕਰਨਾ ਵਿਦ ਯੂ, ਤਾਂ ਉਹਨੂੰ ਕਦੋਂ, ਤੁਹਾਨੂੰ ਕਿੰਨਾ ਟਾਈਮ ਪਹਿਲਾਂ ਬੁੱਕ ਕਰਨਾ ਚਾਹੀਦਾ, ਐਂਡ ਹਾਊ ਮੈਨੀ ਸਟੈਪਸ ਆਰ देयर? See, I would say je pehle te sab to pehle if there is an advertisement or something, or somebody who's seen my work will come to me. Je oh aande ne te they have already seen what I've been doing, and they know my forte is in more of the natural kind of a thing rather than camouflaging, I would say. ਤੇ ਉਹ ਉਹਨਾਂ ਨੂੰ ਮੇਰੇ ਕੰਮ ਦਾ ਇੱਕ ਆਈਡੀਆ ਹੁੰਦਾ ਹੈ। ਉਸ ਤੋਂ ਬਾਅਦ ਇਹੀ ਹੁੰਦਾ ਹੈ ਕਿ ਬਈ ਉਹ ਬੁਕਿੰਗ ਜਦ ਦਿੰਦੇ ਨੇ, ਮੇਰੇ ਨਾਲ ਗੱਲ ਹੁੰਦੀ ਹੈ, there is understanding. I don't take a booking then and there. I would first meet a person. ਮੇਰੀ ਸਭ ਤੋਂ ਪਹਿਲੀ ਚੀਜ਼ ਹੁੰਦੀ ਹੈ I want to meet you in person. Then there is a lot of conversation that goes in. The thing is ਜਿੱਥੇ detail ਇੱਕ ਚੀਜ਼ ਦੀ ਮੈਂ ਪੁੱਛਣੀ ਆ ਵੀ how you carry yourself, did you take what regime do you follow, are you following any dermatologist for your any if there is any problem on this thing, or ਕਿਵੇਂ ਅਸੀਂ ਇਹਨੂੰ sort out ਕਰ ਸਕਦੇ। So I would say ਮਹੀਨੇ 2 ਮਹੀਨੇ ਦਾ ਮੈਂ ਜ਼ਰੂਰ ਇੱਕ time span ਲੈਣਾ ਚਾਹੁੰਦੀ ਹਾਂ, because if there is some issues on your skin, I would really want to help you out through your
journey. If I can guide you to a dermatologist which is not in my hand, I would surely put you across. एक उस चीज़ दी journey वास्ते then we guide them कि कितना time पहले तुहानू facial लेना चाहिए है. Yeah, not everybody can do that actually. Yeah, that is what, क्योंकि लोग ਹੁੰਦੇ ਨੇ कि सब कहते ने ना last day colour भी करा लो कि मेरी एक different, but वो colour ਦਾ भी time होना चाहिए है, because sometimes वो colour नहीं आंदा. Then if you don't have time in your hand, then you are lost. और sometimes ਤੁਹਾਨੂੰ ਸੂਟ ਵੀ ਨਹੀਂ ਕਰਦਾ. Sometimes ਬਾਲਾਂ ਦੇ ਕਲਰ ਨਾਲ ਤੁਹਾਡੀ ਸਕਿਨ ਟੋਨ ਵੀ ਚੇਂਜ ਹੋ ਜਾਂਦੀ ਹੈ. That is what I meant ਕਿ ਉਹਦੇ ਵਿੱਚ ਵੀ ਇੱਕ ਟਾਈਮ ਹੁੰਦਾ ਹੈ ਤੇ ਇੱਕ ਮੇਕਅਪ ਆਰਟਿਸਟ ਤੁਹਾਨੂੰ ਇੱਕ ਗਾਈਡੈਂਸ ਦਿੰਦਾ ਹੈ ਪੂਰੀ, ਤੁਹਾਡਾ ਇੱਕ ਚਾਰਟ ਦਿੰਦਾ ਹੈ ਕਿ ਤੁਸੀਂ ਮਹੀਨਾ ਪਹਿਲੇ ਕਲਰ ਕਰਾਓ, ਜੇ ਨਹੀਂ ਸੂਟ ਕਰਦਾ ਐਟਲੀਸਟ ਵੀ ਹੈਵ ਮੰਥ ਟੂ ਚੇਂਜ ਇਟ ਓਵਰ. ਫਿਰ ਤੁਸੀਂ ਫੇਸ਼ੀਅਲ ਕਰਾਉਣਾ ਹੈ, ਅਗਰ ਤੁਸੀਂ ਇਹ ਕਰਾ ਚੁੱਕੇ ਹੋ ਨਹੀਂ ਤਾਂ 2 ਮਹੀਨੇ ਪਹਿਲੇ ਕਰਾਓ. ਇਫ ਇਟਸ ਗੋਜ਼ ਗੁੱਡ ਵਿਦ ਯੂ ਦੈਨ ਗੈਟ ਇਟ ਡਨ ਅ ਵੀਕ ਬਿਫੋਰ, ਕਿਉਂਕਿ ਫੇਸ਼ੀਅਲ ਵੀ ਤੁਹਾਡੀ ਜੋ ਹੈ ਸਵੈਲਿੰਗ ਦੇ ਦਿੰਦਾ ਫੇਸ. I mean, not everybody does discuss this thing, but I through my experience, what I can help out a person कि ਉਹਨਾਂ ਦਾ disaster ਤੋਂ ਅਸੀਂ ਬਚਾ ਸਕੀਏ ਕਿ ਰੇਂਜ ਤੇ ਉਹ ਮੇਰਾ ਰਹਿੰਦਾ ਹਮੇਸ਼ਾ ਕਿ 1-1.5 ਮਹੀਨਾ ਪਹਿਲਾਂ ਦਾ ਤਾਂ ਟਾਈਮ ਹੋਣਾ ਚਾਹੀਦਾ. ਐਕਸਪੈਰੀਮੈਂਟ ਵੀ ਨਵੇਂ ਜਿਹੜੇ ਨਹੀਂ ਕਰਨੇ ਚਾਹੀਦੇ. ਸਮਟਾਈਮਸ ਇਹ ਹੈ ਕਿ ਅਸੀਂ ਨਵਾਂ ਫੇਸ਼ੀਅਲ ਕਰਵਾ ਲਿਆ ਜੀ, ਨਵਾਂ ਟ੍ਰੀਟਮੈਂਟ ਲੈ ਲਿਆ ਜੀ, ਉਹਦੇ ਨਾਲ ਹੋ ਸਕਦਾ ਤੁਹਾਡੀ ਸਕਿਨ ਹੋਰ ਖਰਾਬ ਹੋ ਜਾਵੇ. ਮੈਂ ਬਹੁਤ ਸਾਰੇ ਇਸ ਇਨਸੀਡੈਂਟਸ ਦੇਖਿਆ ਕਿ ਸਕਿਨ ਬਰਨ ਹੋ ਗਈ ਆ. ਸੋ ਉਹ ਚੀਜ਼ਾਂ ਜਿਹੜੀਆਂ ਨੇ ਉਹਨੂੰ ਕਿਵੇਂ ਕਵਰ ਅਪ ਕਰਨਾ ਉਹ ਇੱਕ ਆਰਟਿਸਟ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ. ਉਹ ਪਤਾ ਉਸ ਟਾਈਮ 'ਚ ਕੀ ਹੁੰਦਾ, ਜਦ ਤੁਸੀਂ ਆਪਣੀ ਨਾਰਮਲ ਫੋਟੋਜ਼ ਦੇਖਦੇ ਹੋ ਤੁਸੀਂ ਕਹਿੰਦੇ ਹੋ ਮੈਂ ਇੰਨੀ ਅੱਛੀ ਲੱਗ ਰਹੀ ਹਾਂ, ਫਿਰ ਉੱਥੇ ਉਹੀ ਆਉਂਦਾ ਹੈ ਕਿ ਤੁਸੀਂ ਜਾਂ ਤੇ ਫਿਲਟਰਸ ਯੂਜ਼ ਕਰੋ, which everybody can use the filters and create that camouflaging वाली thing मैं again बोलांगी. but वही चीज़ है जो तुसी एक proper regime करो, एक proper timetable होंदा है इंदे वास्ते, जो तुसी proper timings ते ये सारियां चीज़ां करो, you will not face anything. कि असी hide करने फिर की है कि वो जब हाइट करो तो एक और लेयरिंग हो जाती है, लेयरिंग दे विच हैवीनेस आ जाती है बंद ते बहुत चीज़ां मैटर कर दियां ने अगे. सो मेकअप करना सौखा नहीं है, नहीं कि ब्लश लाता हाइलाइटर लाता एंड यू आर गुड टू गो. एंड इफ यू वुड हैव सीन आजकल इन्ने लोग की सेल्फ टॉट मेकअप आर्टिस्ट आ रहे ने इंडस्ट्री विच, और लोगों ਨੂੰ ना एक घबराहट हो गई ਹੁਣ. अच्छा मैनू कंसीलर भी लाना है, मैनू प्राइमर भी लाना है, मैनू मॉइस्चराइज भी करना है, मैनू उस तो बाद कलर करेक्टिंग भी करनी. so many products are coming up but your skin doesn't need all those things. ਤੁਸੀਂ ਕਹਿੰਦੇ ਹੋ ਕਿ ਮੈਨੂੰ ਕੰਟੂਰ ਕਰਨਾ ਹੈ, ਤੁਹਾਨੂੰ ਕੰਟੂਰ ਕਦ ਕਰਨਾ ਹੈ ਤੁਹਾਨੂੰ ਇਹ ਨਹੀਂ ਪਤਾ. just because market ਵਿੱਚ ਚੀਜ਼ਾਂ ਵਿਕ ਰਹੀਆਂ ਨੇ ਤੇ ਉਹ ਲੈ ਲਓ ਤੇ ਇਹ ਕਲਰ ਕਰੈਕਟ ਕਰਨਾ ਹੈ ਤੇ ਇਹਦੇ ਨਾਲ ਕੰਟੂਰ ਕਰਨਾ ਹੈ, ਤੁਹਾਨੂੰ ਬਲਸ਼ ਕਰਨਾ ਹੈ, ਤੁਹਾਨੂੰ ਇਹ ਨਹੀਂ ਪਤਾ ਕਿ ਤੁਹਾਨੂੰ ਬਲਸ਼ ਕਰਨ ਦੀ ਲੋੜ ਕਿੱਥੋਂ ਦੀ ਲੋੜ ਹੈਗੀ. if you are already I mean say chubby on your cheeks, you need to know where you need to draw your lines. बस क्योंकि मार्केट विच चल रहा है ते आपा करने. then there's one more thing जो एयर ब्रशिंग दी आंदी है. lot of people come across कि एयर ब्रशिंग हैगी, मैनू एयर ब्रश मेकअप चाहिए. when you have a smooth skin to go ਤੁਹਾਨੂੰ एयर ब्रश क्यों चाहिए? I mean बस क्योंकि मार्केट विच बिक रहे हैं. a lot of things are there in the market but you need to understand your own self what you want. ਬਿਲਕੁਲ ਉਹ ਇਹ ਹੋਣਾ ਬਹੁਤ ਸਾਰੀ ਇਨਫੋਰਮੇਸ਼ਨ ਹੈ. ਰਾਈਟ ਇਨਫੋਰਮੇਸ਼ਨ ਕਿਹੜੀ ਹੈ ਤੁਹਾਡੇ ਲਈ, ਤੁਹਾਨੂੰ ਉੱਥੋਂ ਤੱਕ ਪਹੁੰਚ ਕਰਨੀ ਪੈਣੀ ਹੈ ਬਿਕਾਜ਼ ਬਹੁਤ ਕੁਝ ਹੈ ਸੋਸ਼ਲ ਮੀਡੀਆ ਤੇ ਤੁਸੀਂ ਗਵਾਚ ਜਾਓਗੇ ਉਹਦੇ ਵਿੱਚ ਜੇ ਇੱਕ ਵਾਰੀ ਤੁਸੀਂ ਇਨ ਕਰਕੇ. ਪਰ ਤੁਸੀਂ ਬ੍ਰਾਈਡਲ ਬੁਕਿੰਗਸ ਵੀ ਲੈ ਰਹੇ ਹੈਗੇ ਆ, ਸ਼ੂਟਸ ਦੀਆਂ ਬੁਕਿੰਗ ਵੀ ਲੈ ਰਹੇ ਹੈਗੇ ਆ ਤੇ ਨਾਲ ਡੈਸਟੀਨੇਸ਼ਨ ਵੈਡਿੰਗਸ ਦੀਆਂ ਵੀ. ਸੋ ਉਹਦਾ ਵੀ ਕੋਈ ਟਿਪਸ ਐਂਡ ਟ੍ਰਿਕਸ ਕੁਝ ਦੱਸਣਾ ਚਾਹੁੰਦੇ ਹੋ ਤਾਂ? it's just that कि वही मैं ਤੁਹਾਨੂੰ ਕਹਿ ਰਹੀ ਕਿ ਜਰਨੀ ਹੈਗੀ ਹੈ ਪੂਰੀ. whenever it book और अगर destination ਵੀ ਹੁੰਦਾ ਤੇ ਉਹਦਾ ਵੀ ਸਾਰੀ ਪ੍ਰੀ ਬੁਕਿੰਗਸ ਹੁੰਦੀਆਂ ਨੇ ਤੇ ਉਹਦੇ ਵਿੱਚ ਸਾਨੂੰ ਪਤਾ ਹੁੰਦਾ ਹੈ ਕਿਹੜੇ ਦਿਨ ਪਹੁੰਚਣਾ ਹੈ, ਕਿਹੜੇ ਟਾਈਮ ਤੇ ਪਹੁੰਚਣਾ ਹੈ. ਤੇ ਉਹੀ ਹੁੰਦਾ ਹੈ ਕਿ ਟਾਈਮ ਮੈਨੇਜਮੈਂਟ ਹੈਜ਼ ਟੂ ਬੀ देयर. you can't falter with the time. ਜੋ ਤੁਹਾਨੂੰ ਪਤਾ ਹੈ. ਔਰ ਸਾਇਆ ਦਾ ਸਾਡੇ ਇੰਡੀਆ ਵਿੱਚ ਨਾਰਮਲੀ ਕੀ ਹੁੰਦਾ, ਸਾਇਆ ਹੁੰਦਾ ਤੇ ਇੱਕ ਦਿਨ 25-25 ਹਜ਼ਾਰ ਸ਼ਾਦੀਆਂ ਹੁੰਦੀਆਂ ਨੇ ਤੇ ਮੇਕਅਪ ਆਰਟਿਸਟ ਔਰ ਉਹਨਾਂ ਕੋਲ ਬਹੁਤ ਬੁਕਿੰਗਸ ਹੁੰਦੀਆਂ. ਬਟ ਆਈ ਵੁੱਡ ਸੇ ਵੈਨ ਯੂ ਨੋ ਕਿ ਉਸ ਦਿਨ ਟ੍ਰੈਫਿਕ ਜੈਮ ਹੋਏਗਾ, ਅਵੋਇਡ ਟੇਕਿੰਗ ਜਸਟ ਫॉर ਮਨੀ ਸੇਕ ਟੂ ਮੈਨੀ ਬੁਕਿੰਗਸ. ਤੁਸੀਂ 2 ਲਓ ਪਰ ਤੁਹਾਨੂੰ ਪਤਾ ਹੈ ਕਿ ਨੇੜੇ ਹੈਗੀਆਂ ਨੇ, ਤੁਸੀਂ ਪਹੁੰਚ ਜਾਓਗੇ, ਤੁਹਾਡੇ ਸਟੂਡੀਓ 'ਚ ਆ ਰਹੀਆਂ ਨੇ, ਦੈਨ ਇਟ ਮੇਕ ਸੈਂਸ ਕਿ ਪਤਾ ਤੁਹਾਨੂੰ ਨਹੀਂ ਜਾਣਾ, ਤੁਸੀਂ ਟ੍ਰੈਫਿਕ ਵਿੱਚ ਨਹੀਂ ਫਸੋਗੇ. ਲੋਕੀ ਕੀ ਕਰਦੇ ਨੇ, ਸਾਇਆ ਹੈ बैक टू बैक दे पिकअप. और कई बारी की होंदा है ब्राइट टाइम ले जाती है, पहला फंक्शन नहीं खत्म होंदा या हल्दी विच टाइम लग जाता है, उस तो बाद दे हैव टू टेक अ बाथ ऑल्सो ते उनदे विच टाइम बहुत लग जाता है ते तुसी फिर लेट होंदे जांदे हो. नेक्स्ट बुकिंग
is suffering because you are getting late and maybe there could be a traffic. ਤੇ ਇਹ ਸਾਰੀਆਂ ਚੀਜ਼ਾਂ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ when you book across. And when you book for 5 o'clock, be there at 5 o'clock because sometimes ਇਹ ਹੁੰਦਾ ਕਿ ਮੇਕਅਪ ਆਰਟਿਸਟ ਵੇਟ ਕਰ ਰਿਹਾ ਹੁੰਦਾ ਤੁਹਾਡੇ ਤੁਸੀਂ ਆਪਣੇ ਸਟੂਡੀਓ ਦੇ ਵਿੱਚ ਜਾਂ ਫਿਰ ਤੁਸੀਂ ਸੈਲੂਨ ਦੇ ਵਿੱਚ, ਤਾਂ ਉਹ ਬ੍ਰਾਈਡ ਜਾਂ ਜਿਹਨੇ ਤਿਆਰ ਹੋਣਾ ਹੁੰਦਾ ਉਹ 5:36 ਪਹੁੰਚ ਰਿਹਾ and then ਫਿਰ ਉਹ ਹਰੀ ਕਰ ਰਿਹਾ ਕਿ ਛੇਤੀ ਕਰ ਦੋ ਮੈਂ ਲੇਟ ਹੋ ਗਿਆ ਹੋ ਗਈ, ਫਿਰ ਉਹ ਕਹਿੰਦੇ ਤੁਸੀਂ ਲੇਟ ਕਰਤਾ. that is not right because I have been through all these things ਜਿੱਥੇ ਮਤਲਬ ਅਸੀਂ 5 ਵਜੇ ਪਹੁੰਚੇ ਔਰ ਬ੍ਰਾਈਡ 9 ਵਜੇ ਆਈ ਹੈ, 9 ਵਜੇ ਆਈ ਹੈ ਕਿਉਂਕਿ ਉਹਦਾ ਪਹਿਲਾ ਫੰਕਸ਼ਨ ਹੀ ਇੰਨਾ ਡਿਲੇ ਹੋ ਗਿਆ, ਪਲੱਸ ਘਰ ਉਹ ਚੂੜਾ ਚੜ ਰਿਹਾ ਵਿੱਚ ਕੁਛ ਹੋ ਰਹੀ ਹੈ ਸੈਰੇਮਨੀ ਤੇ ਉਹ ਵੀ ਕਰਨੀ ਹੈ, ਅੱਛਾ ਹੁਣ ਇਹ ਵੀ ਚੀਜ਼ ਐਡ ਹੋ ਗਈ ਤੇ ਉਹ ਕਰਦੇ ਕਰਦੇ ਫਿਰ ਲਾਸਟ ਵਿੱਚ ਇਹ ਹੁੰਦਾ ਉਹ ਮੇਰਾ ਇਹ ਰਹਿ ਗਿਆ, ਉਹ ਯੂ ਕੈਨਟ ਬਲੇਮ ਦੀ ਅਦਰ ਪਰਸਨ. she has been waiting for you 4 to 5 hours. I mean ਉਹਦੇ ਵਿੱਚ ਅਗਰ ਮੈਂ ਇੱਕ ਕਰਕੇ ਜਾਂਦੀ ਸ਼ਾਇਦ ਮੈਂ ਦੂਜਾ ਵੀ ਕਰ ਸਕਦੀ ਸੀ, but I anticipated things could take time. ਤੇ ਇਹ ਤੁਹਾਡੇ ਇਸ profession ਵਿੱਚ ਇੱਕ anticipation ਜ਼ਰੂਰ ਹੋਣੀ ਚਾਹੀਦੀ ਹੈ, thought ਹੋਣਾ ਚਾਹੀਦਾ ਹੈ ਕਿ it might take time, so you don't have to pick up bookings ਕਿ ਤੁਸੀਂ 4-5 ਲੈ ਕੇ ਬੈਠੇ ਹੋ ਔਰ ਤੁਸੀਂ ਇੱਕ ਤੇ ਹੀ 3 ਘੰਟੇ ਲੇਟ ਹੋ ਤੇ ਅੱਗੇ ਸਾਰੀ ਸਫਰਿੰਗ ਹੋ ਜਾਏਗੀ. ਤੇ ਇਹ ਥਾਟ ਪ੍ਰੋਸੈਸ ਹੈਜ਼ ਟੂ ਬੀ देयर. ਬਟ ਇਹ ਹੈ ਕਿ ਨਵਨੀਤ ਜੀ ਤੁਹਾਡੇ ਸੋਸ਼ਲ ਮੀਡੀਆ ਤੇ ਜਾਇਆ ਜਾ ਸਕਦਾ ਤੁਹਾਡੇ ਕੰਮ ਨੂੰ ਦੇਖਣ ਦੇ ਲਈ, ਤੇ ਤੁਹਾਨੂੰ ਕੰਟੈਕਟ ਵੀ ਕੀਤਾ ਜਾ ਸਕਦਾ ਤੇ ਨਾਲ ਤੁਹਾਨੂੰ ਬੁੱਕ ਕੀਤਾ ਜਾ ਸਕਦਾ ਇਵੈਂਟਸ ਦੇ ਲਈ. ਸੋ ਇਵੈਂਟਸ ਦੇ ਵਿੱਚ ਨਾਨ ਬ੍ਰਾਈਡਲ, ਬ੍ਰਾਈਡਲ, ਸੋ ਐਵਰੀਥਿੰਗ ਯੂ ਆਰ ਡੂਇੰਗ? Everything I am doing. My main forte is bridals, but ਅਗਰ ਤੁਸੀਂ ਮੇਰੇ ਪੇਜ ਤੇ ਜਾਓਗੇ I have done songs also. I have done Punjabi songs, I've done Haryanvi songs, I've done one Badshah song if you would have gone through my page. ਤੇ ਮੈਂ jewelry shoots, clothes ਦੀ shoots ਕਾਫੀ ਕੀਤੀ ਹੈ again and round ਲੋਕਾਂ ਦੀ ਕੀਤੀ ਹੈ again. So you can reach to my place any page any time to reach me out for that matter. So you are giving services in Vancouver, Langley and Surrey area. So ਇਹ ਸਾਰੇ ਏਰੀਆ ਦੇ ਵਿੱਚ ਤੁਹਾਨੂੰ ਕੰਟੈਕਟ ਕੀਤਾ ਜਾ ਸਕਦਾ and where people can contact you? They can contact me on my cell number which is 778-706-9474 and my page is Navneet Kathuria MUA Instagram ਤੇ. So ਅੱਜ ਤੁਹਾਡੇ ਨਾਲ ਗੱਲ ਕਰਕੇ ਬਹੁਤ ਚੰਗਾ ਲੱਗਿਆ ਕਿ ਇੱਕ ਵਧੀਆ ਮੇਕਅਪ ਆਰਟਿਸਟ, ਐਡੂਕੇਟਿਡ ਮੇਕਅਪ ਆਰਟਿਸਟ ਵੀ ਸਾਡੇ ਅਰਾਊਂਡ ਹੈਗੇ ਨੇ ਕਿ ਜਿਨ੍ਹਾਂ ਨੂੰ lots of experience ਹੈਗਾ, lots of knowledge ਹੈਗੀ ਹੈ and they know what is going on in the market ਕਿਉਂਕਿ ਮਾਰਕੀਟ ਦੇ ਵਿੱਚ ਟ੍ਰੈਂਡ ਹਰ ਰੋਜ਼ ਬਦਲ ਰਿਹਾ and you know about that trend ਕਿ ਇਹ ਬਦਲ ਰਿਹਾ, ਚੇਂਜਸ ਜਿਹੜੀਆਂ ਨੇ ਆ ਰਹੀਆਂ. You have to be I mean abreast with all the things that is coming up in the market. ਨਹੀਂ ਤੇ ਫਿਰ ਉਹੀ ਹੋ ਜਾਏਗਾ ਕਿ ਕੁਝ ਨਹੀਂ ਆਂਦਾ ਵਾਲੀ. ਬਿਲਕੁਲ, ਕਿਉਂਕਿ ਹਾਲੀਵੁੱਡ ਤੋਂ ਇਨਸਪੀਰੇਸ਼ਨਸ ਆ ਰਹੇ ਆ ਜੀ, ਹਾਲੀਵੁੱਡ, ਬਾਲੀਵੁੱਡ ਐਂਡ ਦੈਨ ਨੋ ਮੇਕਅਪ ਲੁੱਕ ਤਾਂ ਤੁਸੀਂ ਆਪਾਂ ਗੱਲ ਕਰ ਹੀ ਚੁੱਕੇ ਹੈਗੇ, ਬਟ ਫਿਰ ਵੀ ਜਦੋਂ ਮੈਟ ਗਾਲਾਸ ਹੁੰਦੇ ਆ ਉੱਥੋਂ ਬਹੁਤ ਸਾਰੀਆਂ ਚੀਜ਼ਾਂ ਨਿਕਲ ਕੇ ਆ ਜਾਂਦੀਆਂ ਐਂਡ देयर आर ਮੈਨੀ ਮੇਕਅਪ ਆਰਟਿਸਟਸ ਅਰਾਊਂਡ. ਅੱਜ ਲਾਈਕ ਮੀਡੀਆ ਹੈਜ਼ ਮੇਡ ਦ ਵਰਲਡ ਵੈਰੀ ਸਮਾਲ ਤੇ ਉਹ ਪਹਿਲੇ ਹੁੰਦਾ ਸੀ ਸਿਰਫ ਇੱਕ ਦੋ ਚੀਜ਼ਾਂ ਦੇਖੀਆਂ ਪਿਕਚਰ ਜਿੰਦੀ ਬ੍ਰਾਈਡ ਦੀ ਹੋਈ ਉੱਥੇ ਇਹ ਬਸ ਦਿਖਾ ਕੇ ਰੈਫਰੈਂਸ. ਨਾਓ ਯੂ ਹੈਵ ਲੋਟ ਆਫ ਰੈਫਰੈਂਸਸ ਕਮਿੰਗ ਤੇ ਤੁਹਾਨੂੰ ਉਹ ਸਾਰੀਆਂ ਰੈਫਰੈਂਸ ਦੇ ਹਿਸਾਬ ਨਾਲ ਯੂ ਹੈਵ ਟੂ ਕੀਪ ਯੋਰਸੈਲਫ ਅਪਡੇਟਡ, ਨਹੀਂ ਤਾਂ ਤੁਸੀਂ ਫਿਰ ਸਰਵਾਈਵ ਨਹੀਂ ਕਰ ਪਾਓਗੇ ਇੰਡਸਟਰੀ ਵਿੱਚ. ਬਿਲਕੁਲ ਜੀ. ਐਂਡ ਤੁਸੀਂ ਟੀਚ ਕਰਦੇ ਹੋ, ਸੋਚਿਆ ਅੱਗੇ ਏਮ ਕੀ ਹੈ ਲਾਈਫ ਵਿੱਚ? No, I was teaching in India and yes, I will be doing this over here also, but I'm just taking little time to settle down to this place ਕਿਉਂਕਿ ਮੈਂ ਹਾਲੇ ਜਾਣ ਰਹੀ ਹਾਂ ਜਗ੍ਹਾ, ਹਾਲੇ ਮੈਂ ਰਸਤਿਆਂ ਤੋਂ ਵੀ ਇੰਨੀ ਜ਼ਿਆਦਾ familiarized ਨਹੀਂ ਹਾਂ. Maybe in another 5-6 months I'll start up with my studio and with my classes too. ਬਿਲਕੁਲ, ਫਿਰ ਅਸੀਂ ਸਟੂਡੀਓ ਆਵਾਂਗੇ, ਫਿਰ ਤੁਹਾਡੇ ਤੋਂ ਅਸੀਂ ਟਿਪਸ ਐਂਡ ਟ੍ਰਿਕਸ ਸਿੱਖਾਂਗੇ ਕਿ ਕਿਵੇਂ ਫਾਊਂਡੇਸ਼ਨ ਚੂਜ਼ ਕਰਨਾ ਹੈ, ਕਿਵੇਂ ਅਸੀਂ ਕਰਨੀ ਹੈ, ਕਿਉਂਕਿ ਤੁਸੀਂ ਸੈਲਫ ਟਾਟ ਦੀ ਗੱਲ ਕੀਤੀ ਹੈ. ਅਸੀਂ ਸਾਰੇ ਉਹਨਾਂ ਚੋਂ ਹੀ ਆ ਕਿ ਜੋ ਮਿਲ ਗਿਆ ਉਹ ਲਗਾ ਲਿਆ, ਪਰ ਰਾਈਟ ਗਾਈਡੈਂਸ ਸਾਨੂੰ ਸਾਰਿਆਂ ਨੂੰ ਚਾਹੀਦੀ ਹੈਗੀ ਹੈ. ਸੋ ਤੁਸੀਂ ਅੱਜ ਸਟੂਡੀਓ ਦੇ ਵਿੱਚ ਪਹੁੰਚੇ, ਇੰਨੀ ਸਾਰੀ ਗੱਲ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ. ਐਂਡ ਦੇ ਉੱਤੇ ਸਾਡੇ ਵਿਊਅਰਸ ਜਿਹੜੇ ਨੇ ਉਹਨਾਂ ਨੂੰ ਕੀ ਮੈਸੇਜ ਦੋਗੇ? I would just like to say be yourself, be confident in whatever you are doing. तो किसी ਨੂੰ ਨਾ ਸੋਚੋ ਕਿ ਕੋਈ ਕੀ ਕਹਿੰਦਾ ਹੈ, ਕੀ ਸੋਚਦਾ ਹੈ, ਆਪਣਾ ਕਰੋ, ਫੁੱਲੀ ਕਰੋ ਔਰ ਆਪਣਾ ਕੌਨਫੀਡੈਂਟਲੀ ਕਰੋ ਜੋ ਵੀ ਚੀਜ਼ ਕਰ ਰਹੇ ਹੋ. ਬਿਲਕੁਲ ਜੀ. ਐਂਡ ਥੈਂਕ ਯੂ ਸੋ ਮਚ ਵਾਂਸ ਅਗੇਨ. ਕੀਪ ਅਪ ਦ ਗੁੱਡ ਵਰਕ. Thank you so much for having me here. Thank you. Thank you. ਸੋ ਬਿਲਕੁਲ ਜੀ, ਨਵਨੀਤ ਕਤੂਰੀਆ ਪਹੁੰਚੇ ਹੋਏ ਸੀ ਸਟੂਡੀਓ. ਦਿੱਲੀ ਦੇ ਆਰਟਿਸਟ ਹੈਗੇ ਨੇ ਪਰ ਹੁਣ ਇਹ ਆਪਣੀਆਂ ਸਰਵਿਸਿਜ਼ ਦੇ ਰਹੇ ਨੇ ਵੈਨਕੂਵਰ, ਲੈਂਗਲੀ ਤੇ ਸਰੀ ਏਰੀਆ ਦੇ ਵਿੱਚ. ਤੇ ਤੁਸੀਂ ਜੇ ਇੱਥੇ ਕੋਈ ਵੀ ਬ੍ਰਾਈਡਲ ਬੁਕਿੰਗ ਕਰਨਾ ਚਾਹੁੰਦੇ ਆ, ਇਵੈਂਟ ਸ਼ੂਟ ਜਾਂ ਫਿਰ ਡੈਸਟੀਨੇਸ਼ਨ ਵੈਡਿੰਗ ਕਰ ਰਹੇ ਆ, ਤਾਂ ਇਹਨਾਂ ਦੇ ਨਾਲ ਕੰਟੈਕਟ ਕੀਤਾ ਜਾ ਸਕਦਾ. ਇਹਨਾਂ ਦੇ ਇੰਸਟਾਗ੍ਰਾਮ ਪੇਜ ਨਵਨੀਤ ਕਤੂਰੀਆ MUA ਤੇ ਤੁਸੀਂ ਜਾ ਕੇ ਇਹਨਾਂ ਨੂੰ ਫੋਲੋ ਕਰ ਸਕਦੇ ਆ, ਇਹਨਾਂ ਦਾ ਕੰਮ ਦੇਖ ਸਕਦੇ ਆ, ਇਹਨਾਂ ਦਾ ਆਰਟ ਦੇਖ ਸਕਦੇ ਆ, ਤੇ ਜਾਂ ਫਿਰ ਇਹਨਾਂ ਨੂੰ ਕਾਲ ਕਰ ਸਕਦੇ ਆ 7787069474. ਅਗੇਨ 778 706
9474। ਸੋ ਤੁਸੀਂ ਕੰਟੈਕਟ ਜ਼ਰੂਰ ਕਰੋ ਜੀ, ਕਿਉਂਕਿ ਬਹੁਤ ਵਧੀਆ ਮੇਕਅਪ ਤੇ ਨਾਲ ਗਾਈਡ ਵੀ ਕਰਦੇ ਨੇ। ਸੋ ਪਹਿਲਾਂ ਹੀ ਇਹਨਾਂ ਨੂੰ ਬੁੱਕ ਕਰ ਲਓ, ਇਦੋਂ ਪਹਿਲਾਂ ਕਿ ਇਹਨਾਂ ਦੀਆਂ ਡੇਟਸ ਜਿਹੜੀਆਂ ਨੇ ਉਹ ਜਲਦੀ ਬੁੱਕ ਹੋ ਜਾਣ। ਤੇ ਇਸੇ ਤਰ੍ਹਾਂ ਇਨਫੋਰਮੇਸ਼ਨ ਤੇ ਅਪਡੇਟ ਅਸੀਂ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਦੇਖਦੇ ਰਹੋ ਸਾਂਝਾ TV।